Hello, welcome to all the participants. मेरी आवाज आ रही है सब तक? Good evening जी, good evening. मेरी आवाज आ रही है? Just okay, nice, got it. ठीक है जी, right. So 8 ਵੱਜ ਚੁੱਕੇ ਹੈ ਔਰ ਕਾਫੀ ਪਾਰਟਿਸਪੈਂਟਸ ਆ ਚੁੱਕੇ ਹੈ ਔਰ ਆਪਾਂ ਇਹਨੂੰ ਸਟਾਰਟ ਕਰਨ ਚੱਲੇ ਹਾਂ ਅੱਜ ਦਾ ਸੈਸ਼ਨ, ਜਿਹਦੇ ਵਿੱਚ ਬੇਸਿਕਲੀ ਗੁਰਸਿਮਰਨਜੀਤ ਕੌਰ ਮੈਡਮ ਜਿਹੜੇ PCS ਨੇ ਲਾਸਟ ਬੈਚ ਦੇ ਵਿੱਚ ਸਿਲੈਕਟ ਹੋਏ ਹੈ, ਉਹ ਇਸ ਸੈਸ਼ਨ ਦੇ ਵਿੱਚ ਆਏ ਨੇ ਤੇ ਬੇਸਿਕਲੀ ਉਹਨਾਂ ਦਾ ਹੀ ਸੈਸ਼ਨ ਹੈਗਾ। ਬੜੇ ਸਾਰੇ ਸਟੂਡੈਂਟਸ ਦੀ, ਬੜੇ ਸਾਰੇ ਐਸਪੀਰੈਂਟਸ ਦੀ ਇਹ ਕਾਲ ਆ ਰਹੀ ਸੀ ਸਾਨੂੰ ਕਿ ਮੈਡਮ ਦੇ ਨਾਲ ਇੰਟਰੈਕਟ ਕਰਵਾ ਦਿਓ। ਬਹੁਤ ਸਾਰੀਆਂ ਇਨਕੁਆਇਰੀਜ਼ ਜਿਹੜੀਆਂ ਮੈਨੂੰ ਵੀ ਆ ਰਹੀਆਂ ਸੀ, ਤਾਂ ਉਹਦੇ ਲਈ ਅਸੀਂ ਇਹੀ ਬਿਹਤਰ ਸਮਝਿਆ ਕਿ ਗੁਰਸਿਮਰਨਜੀਤ ਨੂੰ ਬੁਲਾਇਆ ਜਾਵੇ ਤੇ ਉਹ ਆਪ ਹੀ ਸਾਰੀਆਂ ਇਨਕੁਆਇਰੀਜ਼ ਹੈਂਡਲ ਕਰਨਗੇ। ਔਰ ਇੱਕ ਸਾਡੀ ਕਮਿਟਮੈਂਟ ਵੀ ਸੀ ਕਿ ਆਪਾਂ ਜਿਹੜਾ ਹੈਗਾ ਇਹਦੇ ਤੇ ਇੱਕ ਸੈਸ਼ਨਸ ਦੀ ਇੱਕ ਸੀਰੀਜ਼ ਜ਼ਰੂਰ ਚਲਾਵਾਂਗੇ। ਤੇ ਸਮਹਾਉ ਇਹ ਚੀਜ਼ਾਂ ਵੀ ਹੁੰਦੀਆਂ ਨੇ ਕਿ ਜਦੋਂ ਇੱਕ ਕੈਂਡੀਡੇਟ ਸਿਲੈਕਟ ਹੁੰਦਾ ਤਾਂ ਬੜੀਆਂ ਸਾਰੀਆਂ ਰਿਸਪੌਂਸਿਬਿਲਿਟੀਜ਼ ਉਹਦੇ ਤੇ ਆ ਜਾਂਦੀ। ਐਡਮਿਨਿਸਟ੍ਰੇਸ਼ਨ ਦੇ ਵਿੱਚ ਨਵਾਂ ਹੁੰਦਾ, ਉਹਨੇ ਉੱਥੇ ਵੀ ਕੋਪ ਅਪ ਕਰਨਾ ਹੁੰਦਾ। ਬਹੁਤ ਵਾਰੀ ਅਸੀਂ ਆਪਸ ਦੇ ਵਿੱਚ ਵੀ ਗੱਲਬਾਤ ਕੀਤੀ ਕਿ ਆਪਾਂ ਇਹਨੂੰ ਸ਼ੁਰੂ ਕਰੀਏ ਤੇ ਬੜੀ ਕੋਸ਼ਿਸ਼ ਤੋਂ ਬਾਅਦ ਅੱਜ ਇਹ ਸੀਰੀਜ਼ ਹੈ ਜਿਹੜੀ ਉਹ ਸ਼ੁਰੂ ਹੋਣ ਜਾ ਰਹੀ ਹੈ। ਸੋ ਮੈਂ ਸਭ ਨੂੰ ਜੀ ਆਇਆਂ ਕਹਿਣਾ ਤੇ ਆਪਾਂ ਇਹਨੂੰ ਬੜੇ ਇਤਮਾਨਾਨ ਦੇ ਨਾਲ, ਬੜੇ ਸਬਰ ਦੇ ਨਾਲ ਇਸ ਸੈਸ਼ਨ ਨੂੰ ਰੱਖਾਂਗੇ। ਮੈਨੂੰ ਇਹ ਵੀ ਪਤਾ ਕਿ ਬਹੁਤ ਸਾਰੀਆਂ ਤੁਹਾਡੀਆਂ ਇਨਕੁਆਇਰੀਜ਼ ਹੋਣਗੀਆਂ, ਬਹੁਤ ਸਾਰੇ ਸਵਾਲ ਤੁਹਾਡੇ ਦਿਲੋਂ ਦਿਮਾਗ 'ਚ ਚੱਲਦੇ ਹੋਣਗੇ ਇਸ ਵੇਲੇ, ਤੇ ਆਪਾਂ ਬੜੇ ਹੀ ਆਰਾਮ ਦੇ ਨਾਲ ਸਾਰੀਆਂ ਗੱਲਾਂ ਜਿਹੜੀਆਂ ਹੈਗੀਆਂ ਗੁਰਸਿਮਰਨਜੀਤ ਮੈਡਮ ਤੋਂ ਸੁਣਨੀਆਂ ਤੇ ਫਿਰ ਉਸ ਤੋਂ ਬਾਅਦ ਤੁਹਾਡੀਆਂ ਵੀ ਜਿਹੜੀਆਂ ਇਨਕੁਆਇਰੀ ਹੋਣਗੀਆਂ ਪਲੀਜ਼ ਉਹ ਚੈਟ ਬਾਕਸ ਦੇ ਵਿੱਚ ਤੁਸੀਂ ਲਿਖ ਦਿਓ ਤੇ ਆਪਾਂ ਕੋਸ਼ਿਸ਼ ਕਰਾਂਗੇ ਕਿ ਸਾਰੇ ਸਵਾਲ 1 ਬਾਏ 1 ਆਪਾਂ ਕੰਟੀਨਿਊ ਜਿਹੜਾ ਹੈਗਾ ਉਹਨਾਂ ਦੇ ਰਿਪਲਾਈ ਵੀ ਕਰ ਸਕੀਏ। ਸੋ ਹੈਂਡ ਓਵਰ ਟੂ ਗੁਰਸਿਮਰਨਜੀਤ, ਪਲੀਜ਼। ਗੁਰਸਿਮਰਨਜੀਤ ਕੰਟੀਨਿਊ ਕਰੋ ਪਲੀਜ਼। ਹੈਲੋ ਸਤਿ ਸ਼੍ਰੀ ਅਕਾਲ ਸਰ। ਤੁਸੀਂ ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ। ਵੈਲਕਮ। ਥੈਂਕ ਯੂ ਫॉर द help for hosting the session because I'm too bad at these things. ਥੋੜਾ so I can see ਆ ਗਿਆ ਸੀ। ਕਾਫੀ ਜਾਣਿਆਂ ਨੇ ਜੁਆਇਨ ਕੀਤਾ ਹੋਇਆ ਹੈ। so I am unable to see the number. It is 65 I guess, है ना? ਹਾਂਜੀ। so ਬਹੁਤ ਸਾਰੀਆਂ ਕੁਐਰੀਜ਼ ਆ ਰਹੀਆਂ ਸੀ ਕਾਫੀ ਟਾਈਮ ਤੋਂ ਤੇ ਮੈਂ ਸਾਰੀਆਂ ਕੁਐਰੀਜ਼ ਕੱਲੀ ਈਮੇਲ ਤੇ ਐਡਰੈਸ ਕਰਨੀਆਂ ਬਹੁਤ ਔਖੀਆਂ ਸੀ ਤੇ ਜੀ ਇਹਦੇ ਵਿੱਚ can we just mute all the other people? ਹਾਂ ਮੈਂ ਸਾਰੇ ਜਣੇ ਪਲੀਜ਼ ਆਪਣੇ ਮਾਈਕਸ ਮਿਊਟ ਕਰ ਲਓ। ਕਮਰਪਾਲ ਜੀ, ਮੋਹਿਤ ਐਂਡ ਰੋਬਿਨ, ਓਕੇ ਜੀ। ਸੋ ਫਿਰ ਮੈਂ ਇਹਨਾਂ ਸਾਰਿਆਂ ਨੂੰ ਕਿਹਾ ਕਿ ਤੁਸੀਂ ਮੈਨੂੰ ਮੇਰੀ ਪਰਸਨਲ ਈਮੇਲ ਤੇ ਆਪਣੇ ਕੁਐਰੀਜ਼ ਭੇਜੋ। ਸੋ ਆਈ ਵਾਸ ਓਵਰਵੈਲਮਡ ਵਿਦ ਦ ਨੰਬਰ ਆਫ ਈਮੇਲਸ ਦੈਟ ਹੈਡ ਕਮ ਤੇ ਮੈਂ ਉਹ ਸਾਰੇ ਪੁਆਇੰਟਸ ਨੋਟ ਕਰ ਲਏ ਐਂਡ ਆਈ ਹੈਡ ਕੈਪਟ ਕਿ ਚਲੋ ਇੱਕ ਵਾਰ ਸਾਰੇ ਪੁਆਇੰਟਸ, ਕਿਉਂਕਿ ਬਹੁਤ ਸਾਰੇ ਪੁਆਇੰਟਸ ਐਂਡ ਕੁਐਰੀਜ਼ ਐਸਪੀਰੈਂਟਸ ਦੀਆਂ ਓਵਰਲੈਪਿੰਗ ਸੀਗੀਆਂ। ਸੋ ਆਈ ਹੈਵ ਕਲੱਬਡ them all together and ਇੱਕ ਲਿਸਟ ਬਣਾ ਲਈ ਹੈ। ਉਹਦੇ ਅਕੋਰਡਿੰਗ ਹੀ ਅਸੀਂ we will start with the session sir. Good, that's nice. ਪਹਿਲਾਂ ਤਾਂ ਸਾਰਿਆਂ ਨੂੰ I would like to say a very warm welcome. No, not warm, but a very good welcome to all of you. So ਇਹਦੇ ਵਿੱਚ ਸਭ ਤੋਂ ਪਹਿਲਾਂ ਅਸੀਂ ਸਟਾਰਟ ਕਰਦੇ ਹਾਂ with strategy. So I have seen ਕਿ ਬਹੁਤ ਸਾਰੀਆਂ ਕੁਐਰੀਜ਼ ਤਾਂ ਇਸ ਰਿਗਾਰਡਿੰਗ ਹੀ ਨੇ ਕਿ from where to start and how to start. So ਇਹਦੇ ਲਈ ਤੁਹਾਡੇ ਕੋਲ ਬਹੁਤ important and prime ਇੰਪੋਰਟੈਂਸ ਦੀ ਚੀਜ਼ ਇਹ ਹੈਗੀ ਹੈ ਕਿ देयर शुड बी अ स्ट्रैटेजी। ਹੁਣ ਸਟ੍ਰੈਟੇਜੀ ਦੇ ਵਿੱਚ 3-4 ਚੀਜ਼ਾਂ ਕਵਰ ਹੁੰਦੀਆਂ ਨੇ। ਸੋ ਸਟ੍ਰੈਟੇਜੀ ਦੇ ਵਿੱਚ ਸਭ ਤੋਂ ਪਹਿਲੀ ਇੰਪੋਰਟੈਂਟ ਚੀਜ਼ ਹੈ ਸਿਲੇਬਸ, be it UPSC or be it PCS. So it is very important ਕਿ ਤੁਹਾਡੇ ਕੋਲ at hand ਸਿਲੇਬਸ ਦੀ ਕਾਪੀ ਹੋਵੇ। So if I am not wrong, all of you have the copy of the syllabus. So ਸਭ ਤੋਂ ਪਹਿਲਾਂ ਤਾਂ ਅਸੀਂ ਸਿਲੇਬਸ ਨੂੰ ਚੱਕਾਂਗੇ। ਸਿਲੇਬਸ ਨੂੰ ਅਸੀਂ ਇੱਕ ਵਾਰ ਬੈਠ ਕੇ very thoroughly and very patiently we will read the syllabus. So if any one of you has seen the syllabus,
ਤੇ ਉਹਦੇ ਵਿੱਚ ਬੜੀ ਕਲੀਅਰਲੀ ਮੈਂਸ਼ਨਡ ਹੈ ਕਿ ਸਾਡੇ ਕੋਲ ਜਿਹੜਾ ਐਗਜ਼ਾਮ ਦਾ ਪੈਟਰਨ ਹੈ that is divided into 3 parts. The first part is the preliminary examination. Second part, Sharandeep ji, please mute yourself. So ਸਭ ਤੋਂ ਪਹਿਲਾ ਪਾਰਟ ਸਾਡੇ ਕੋਲ ਪ੍ਰੀਲਿਮਿਨਰੀ ਐਗਜ਼ਾਮੀਨੇਸ਼ਨ ਦਾ ਪਾਰਟ ਹੈ, ਉਸ ਤੋਂ ਬਾਅਦ ਵਿੱਚ ਸੈਕੰਡ ਸਟੇਜ ਕਮਸ ਟੂ ਦ ਮੇਨਸ ਐਂਡ ਥਰਡ ਇਜ਼ ਦ ਪਰਸਨੈਲਿਟੀ ਟੈਸਟ ਔਰ ਦ ਇੰਟਰਵਿਊ that we have. Regarding prelims and mains, ਮੈਂ ਸਾਰਿਆਂ ਨੂੰ ਇਹੀ ਐਡਵਾਈਸ ਕਰਾਂਗੀ ਤੇ ਇਹੀ ਸਾਰਾ ਕਨਵੀਨੀਅੰਟ ਵੀ ਰਹੇਗਾ ਸਾਰਿਆਂ ਵਾਸਤੇ ਕਿ ਅਸੀਂ ਪ੍ਰੀਲਿਮਸ ਤੇ ਮੇਨਸ ਨੂੰ ਅਲੱਗ-ਅਲੱਗ ਪ੍ਰਿਪੇਅਰ ਨਾ ਕਰੀਏ, ਕਿਉਂਕਿ ਪ੍ਰੀਲਿਮਸ ਐਂਡ ਮੇਨਸ ਦਾ ਸਿਲੇਬਸ ਜਿਹੜਾ ਹੈ that is overlapping. So it is a very good strategy, a very effective strategy ਕਿ ਤੁਸੀਂ ਪ੍ਰੀਲਿਮਸ ਤੇ ਮੇਨਸ ਨੂੰ ਕੰਬਾਈਨ ਕਰਕੇ ਹੀ ਆਪਣੀ ਜਿਹੜੀ ਹੈ ਤਿਆਰੀ ਕਰ ਰਹੇ ਹੋ. So starting with the syllabus. So syllabus ਦੇ ਵਿੱਚ ਸਾਡੇ ਕੋਲ ਸਭ ਤੋਂ ਪਹਿਲਾਂ ਜੇ ਆਪਾਂ ਜਨਰਲ ਸਟੱਡੀਜ਼ ਦੀ ਗੱਲ ਕਰੀਏ ਤਾਂ we have GS1. GS1 ਦੇ ਵਿੱਚ ਸਾਡੇ ਕੋਲ division of subjects ਹੈ. There is history, there is geography, and then there is society and related issues. Similarly, GS2 ਦੇ ਵਿੱਚ ਸਾਡੇ ਕੋਲ polity, international relations, governance. GS3 ਦੇ ਵਿੱਚ we have economy, agriculture, science and technology, environment. And GS4 ਦੇ ਵਿੱਚ ਸਾਡੇ ਕੋਲ basically ਜਿਹੜਾ ਹੈ that is ethics. I am talking about the UPSC syllabus right now. PCS ਦੇ ਵਿੱਚ ਥੋੜੀਆਂ ਜਿਹੀਆਂ minor modifications ਨੇ syllabus ਦੇ ਵਿੱਚ. That is ਕਿ there is addition of significant portion of Punjab the history, Punjab the economy, geography and prevalent issues whichever they are ongoing in the state of Punjab for PCS specific exam. Second thing which comes added on in the PCS exam is the language paper, that is Punjabi and English. Both of them are compulsory. And the third thing that comes in the exam is also ਇਹਦੇ ਵਿੱਚ ਸਾਡੇ ਕੋਲ statics ਵੀ ਹੈ. GS3 ਦੇ ਵਿੱਚ we have statics also. And ਇਸ ਤੋਂ ਇਲਾਵਾ ਸਾਡੇ ਕੋਲ ਜਿਹੜਾ ਬਾਕੀ ਪੈਟਰਨ ਹੈ ਉਹ more or less same ਰਹਿੰਦਾ ਹੈ. For example, there is essay ਸਾਡੇ ਕੋਲ 150 ਮਾਰਕਸ ਦਾ ਹੁੰਦਾ ਹੈ. ਪੰਜਾਬੀ ਤੇ ਇੰਗਲਿਸ਼ ਦੇ ਪੇਪਰਸ ਜਿਹੜੇ ਨੇ they are 100 marks each. And ਉਸ ਤੋਂ ਬਾਅਦ ਸਾਡੇ ਕੋਲ GS ਦੇ ਪੇਪਰਸ ਨੇ. So it is very important ਕਿ ਅਸੀਂ ਪਹਿਲਾਂ ਇੱਕ ਵਾਰ ਬੈਠ ਕੇ ਬੜੇ thoroughly syllabus ਪੜ੍ਹ ਲਈਏ. ਉਸ ਤੋਂ ਬਾਅਦ ਵਿੱਚ ਫਿਰ ਅਸੀਂ ਆਈਏ second point ਜਿਹੜਾ ਹੈ that is important is sources. ਕਿ ਅਸੀਂ ਸਿਲੇਬਸ ਤਾਂ ਪੜ੍ਹ ਲਿਆ ਬਟ ਹੁਣ ਸਿਲੇਬਸ ਪੜ੍ਹਨ ਤੋਂ ਬਾਅਦ ਵਿੱਚ ਅਸੀਂ ਉਹ ਸਾਰਾ ਸਿਲੇਬਸ ਕਿਹੜੇ ਸੋਰਸਸ ਤੋਂ ਕਵਰ ਕਰਨਾ ਹੈ. ਸੋ ਸਪੀਕਿੰਗ ਅਬਾਊਟ ਦ ਸੋਰਸਸ ਐਂਡ ਸਪੀਕਿੰਗ ਅਬਾਊਟ ਮਾਈ ਪਰਸਨਲ ਐਕਸਪੀਰੀਅੰਸ, ਇਟ ਇਜ਼ ਵੈਰੀ ਇੰਪੋਰਟੈਂਟ ਦੈਟ ਯੂ ਕੀਪ ਯੂਅਰ ਸੋਰਸਸ ਲਿਮਿਟਡ. ਸਾਨੂੰ ਕੁਝ ਬਹੁਤ ਜ਼ਿਆਦਾ ਪੜ੍ਹਨ ਦੀ ਲੋੜ ਨਹੀਂ ਹੁੰਦੀ. ਇੰਨਾ ਜ਼ਰੂਰ ਹੁੰਦਾ ਹੈ ਕਿ ਜੋ ਤੁਸੀਂ ਪੜ੍ਹਿਆ ਹੋਵੇ ਉਹਦੇ ਰਿਗਾਰਡਿੰਗ ਜਿਹੜੇ ਕਨਸੈਪਟਸ ਨੇ ਦੇ ਸ਼ੁੱਡ ਬੀ ਵੈਰੀ ਕਲੀਅਰ ਟੂ ਯੂ. ਸੋ ਇਹਦੇ ਵਿੱਚ ਹੁਣ ਜਦੋਂ ਅਸੀਂ ਸੋਰਸਸ ਦੀ ਗੱਲ ਕਰਦੇ ਹਾਂ ਅਸੀਂ ਸਾਰਿਆਂ ਨੂੰ ਆਪਣੇ ਆਪ ਨੂੰ ਇੱਕ ਪੈਰਾਮੀਟਰ ਤੇ ਜੱਜ ਕਰਨਾ ਪਏਗਾ ਕਿ ਸਾਨੂੰ ਰਿਕੁਆਇਰਮੈਂਟ ਹੈ NCERT ਪੜ੍ਹਨ ਦੀ ਜਾਂ ਨਹੀਂ. ਕਿਉਂਕਿ ਕਈ ਵਾਰ ਕੀ ਹੁੰਦਾ ਹੈ ਕਿ ਕਾਫੀ ਸਾਰੇ ਅਸੀਂ ਥੋੜੇ ਜਿਹੇ ਕਰੰਟ ਟੌਪਿਕਸ ਦੇ ਨਾਲ ਜਾਂ ਜੀਓਗ੍ਰਾਫੀ ਜਾਂ ਜਿੰਨੇ ਹਿਊਮੈਨਿਟੀਜ਼ ਦੇ ਸਬਜੈਕਟਸ ਦੇ ਨਾਲ ਨੇ ਉਹਨਾਂ ਦੇ ਨਾਲ ਵੈਲ ਵਰਸ ਹੁੰਦੇ ਆ, ਸਾਨੂੰ NCERTs ਕਾਫੀ ਈਜ਼ੀ ਲੱਗਦੀਆਂ ਨੇ. ਫੋਰ ਐਗਜ਼ਾਮਪਲ ਇਨ ਮਾਈ ਕੇਸ ਮੈਂ ਕੋਈ ਵੀ NCERT ਨਹੀਂ ਸੀ ਪੜ੍ਹੀ ਜਦੋਂ ਮੈਂ ਆਪਣੀ ਪ੍ਰੈਪਰੇਸ਼ਨ ਸਟਾਰਟ ਕੀਤੀ ਸੀ ਐਕਸੈਪਟ 2-3 ਉਹ ਸੀਗੀਆਂ ਪੋਲੀਟੀਕਲ ਸਾਇੰਸ ਦੀਆਂ. Political science ਦੀਆਂ NCERTs of 11th and 12th class are very good, very thorough and they clear your concept like anything. Also ਇਹ important ਵੀ ਇਸ ਕਰਕੇ ਹੋ ਜਾਂਦੀਆਂ ਨੇ ਕਿਉਂਕਿ ਜੋ NCERTs ਦੇ ਵਿੱਚ concept ਉਹਨਾਂ ਨੇ explain ਕੀਤੇ ਨੇ every year I have seen a question on them. Be it secularism, be it division of power, be it separation of power, direct ਜਾਂ ਫਿਰ indirect questions are very prevalent in the examination. Now coming to again to the topic of sources and your how to start. First thing is ਕਿ ਤੁਸੀਂ ਦੇਖੋ ਤੁਹਾਨੂੰ NCERTs ਪੜ੍ਹਨ ਦੀ ਲੋੜ ਹੈ ਜਾਂ ਨਹੀਂ. ਉਹ ਤੁਹਾਨੂੰ ਕਿਵੇਂ ਪਤਾ ਚੱਲੇਗਾ? The only thing that can help you is you start with NCERT. So ਸਭ ਤੋਂ basic subject ਜਿਹੜਾ ਹੁੰਦਾ ਹੈ start ਕਰੋ static subject ਦੇ ਨਾਲ. Either you pick polity or you pick geography. ਜਿਹਦੇ ਨਾਲ ਵੀ ਤੁਸੀਂ ਥੋੜਾ ਬਹੁਤਾ ਆਪਣੇ ਆਪ ਨੂੰ ਰਿਲੇਟ ਕਰ ਸਕਦੇ ਹੋ ਉਸ ਸਬਜੈਕਟ ਨੂੰ ਚੱਕੋ. So for example, मैं history ਚੱਕੀ ਸੀ because history was my subject in graduation also. So that is why I took the NCERTs of history. Now when I started reading NCERTs, I could see that these are more or less in the form of stories and any background I already had.
So I skipped NCRTs of history and I completely picked up that one book, that is Spectrum. I guess all of you must have heard the name of Spectrum. It is a very good book, very thorough book, and more or less syllabus ਦੇ ਵਿੱਚ ਪੇਪਰ ਦੇ ਵਿੱਚ ਜਿਹੜੇ ਕੁਐਸਚਨਸ ਨੇ ਉਹ ਵੀ ਸਪੈਕਟਰਮ ਤੋਂ ਹੀ ਆਉਂਦੇ ਨੇ. ਸੋ I simply picked up Spectrum. ਪਹਿਲਾਂ ਮੈਂ ਉਹਨੂੰ ਇੱਕ ਗੋ ਦੇ ਵਿੱਚ ਪੜ੍ਹ ਦਿੱਤਾ, and but which was not a very good thing because ਤੁਹਾਨੂੰ ਇਹ ਵੀ ਦੇਖਣਾ ਪਏਗਾ ਕਿ ਤੁਸੀਂ ਜਿਹੜੀ ਇੱਕ ਚੀਜ਼ ਪੜ੍ਹ ਰਹੇ ਹੋ ਉਹ ਤੁਸੀਂ ਬੀਤੇ ਦਿਨਾਂ ਦੇ ਹਿਸਾਬ ਦੇ ਨਾਲ ਉਹਨਾਂ ਨੂੰ ਭੁੱਲਦੇ ਵੀ ਜਾ ਰਹੇ ਹੋ. It is not able, you are not able to recall all of the stuff when once you finish the book. So effective strategy ਕੀ ਰਹੇਗੀ? Effective strategy ਇਹੀ ਰਹੇਗੀ ਕਿ ਤੁਸੀਂ start ਕਰੋ ਇੱਕ static subject ਦੇ ਨਾਲ, ਉਹਦੇ ਵਿੱਚ ਤੁਸੀਂ ਜਿਹੜੇ chapters ਨੇ ਉਹਨੂੰ syllabus ਦੇ ਨਾਲ compare ਕਰੋ. Syllabus ਤੋਂ ਬਾਅਦ ਵਿੱਚ ਉਹਨਾਂ ਨੂੰ ਤੁਸੀਂ slowly and slowly you just start reading the chapters. For the very beginners ਜਿਨ੍ਹਾਂ ਨੇ ਹਜੇ preparation start ਹੀ ਕਰਨੀ ਹੈ, ਉਹਨਾਂ ਵਾਸਤੇ I would advise ਕਿ ਤੁਸੀਂ ਪਹਿਲਾਂ chapter ਪੜ੍ਹ ਲਓ. chapter ਪੜ੍ਹਨ ਤੋਂ ਬਾਅਦ ਵਿੱਚ ਤੁਸੀਂ ਇੱਕ ਅੱਧਾ ਕੋਈ previous year paper ਰੱਖੋ ਨਾਲ, mains ਤੇ prelims ਦੋਵਾਂ ਦਾ, ਤੇ ਉਸ chapter ਦੇ ਨਾਲ related ਹੋਵੇ. ਸਭ ਤੋਂ ਸੌਖਾ chapter ਹੁੰਦਾ ਹੈ starting ਦੇ ਵਿੱਚ ਜਿਹੜਾ ਹੈ Mutiny of 1857. Mutiny of 1857 ਦੇ ਤੁਸੀਂ questions ਦੇਖੋ, prelims ਦੇ, mains ਦੇ, and ਉਸ ਤੋਂ ਬਾਅਦ ਤੁਸੀਂ ਦੇਖੋ ਕਿ ਜਦੋਂ ਤੁਸੀਂ chapter ਪੜ੍ਹ ਲਿਆ, are you able to recall it? Are you able to solve the answer? Initially, and very frankly, let me be very honest, you will not be able to. Unless and until ਤੁਸੀਂ ਬਹੁਤ dedication ਦੇ ਨਾਲ, ਬਹੁਤ concentration ਦੇ ਨਾਲ ਉਹ chapter ਪੜ੍ਹਿਆ ਹੋਵੇ. So, UPSC asks you, UPSC or PCS asks you direct questions, but ਇਹ direct questions ਦੀ quantity ਬਹੁਤ limited ਹੁੰਦੀ ਹੈ. More or less ਜਿਹੜੇ questions ਹੁੰਦੇ ਨੇ ਉਹ analysis basis ਤੇ ਹੁੰਦੇ ਨੇ, ਜਾਂ ਫਿਰ ਥੋੜਾ ਜਿਹਾ ਉਹਨਾਂ ਦੇ ਵਿੱਚ ਇੱਕ critical angle involve ਹੁੰਦਾ ਹੈ ਕਿ ਤੁਹਾਨੂੰ options eliminate ਕਰਨੀਆਂ ਪੈਂਦੀਆਂ ਨੇ. So ਜਦੋਂ ਤੁਸੀਂ ਇੱਕ ਵਾਰ chapter ਦੇ ਨਾਲ go through ਹੋਗੇ, previous year question paper ਦੇ ਨਾਲ go through ਹੋਗੇ, then again come to the chapter. Again come to the chapter of, let's say, Mutiny of 1857, and then you take short notes. ਹੁਣ ਜਿਹੜੀ Spectrum ਹੈ, it is already beautifully compiled in a short notes snippet format. But ਮੈਂ ਉਹਦੇ ਵਿੱਚੋਂ ਵੀ notes ਬਣਾਏ ਸੀਗੇ, one pager notes. Now one page notes are very important whenever you are near to prelims examination or mains examination, because ਉਦੋਂ ਤੁਸੀਂ ਸਾਰੀ ਦੀ ਸਾਰੀ book ਦੁਬਾਰਾ recall ਕਰਨੀ, ਦੁਬਾਰਾ revise ਕਰਨੀ afford ਨਹੀਂ ਕਰ ਸਕਦੇ. So ਜਿਹੜੀ note making ਹੈ ਉਹ ਇੱਕ art ਹੈ, ਤਾਂ ਇੱਥੇ it comes into play. ਜਦੋਂ ਤੁਸੀਂ ਆਪਣਾ ਚੈਪਟਰ ਪੜ੍ਹ ਲਿਆ, ਜਦੋਂ ਤੁਸੀਂ ਉਸ ਕਨਸੈਪਟ ਨੂੰ ਅੰਡਰਸਟੈਂਡ ਕਰ ਗਏ, ਤਾਂ ਤੁਸੀਂ ਇੱਕ ਆਪਣੇ ਹਿਸਾਬ ਦੇ ਨਾਲ, ਆਪਣੀ ਕਸਟਮਾਈਜ਼ੇਸ਼ਨ ਦੇ ਅਕੋਰਡਿੰਗ ਇੱਕ ਸ਼ਾਰਟ ਨੋਟ ਬਣਾਓ. ਮੇਰਾ ਆਈ ਸਟਿਲ ਰਿਮੈਂਬਰ ਦੈਟ 1857 ਦਾ ਮੈਂ ਮੈਪ ਬਣਾਇਆ ਹੋਇਆ ਸੀਗਾ, ਮੈਪ ਐਂਡ ਸ਼ਾਰਟ ਨੋਟਸ ਬਣਾਏ ਹੋਏ ਸੀਗੇ, ਐਂਡ ਉਹਦੇ ਵਿੱਚੋਂ ਹਰ ਸਾਲ ਕੁਐਸਚਨ ਆਉਂਦਾ ਕਿ ਕਿਹੜੀ ਮਿਊਟਨੀ ਕਿੱਥੇ ਹੋਈ, ਕਿਸ ਮਿਊਟਨੀ ਦਾ ਕੌਣ ਹੈਡ ਸੀਗਾ, ਕੌਣ ਉਹਨੂੰ ਲੀਡ ਕਰ ਰਿਹਾ ਸੀਗਾ, ਤੇ ਉਹਦਾ ਕੀ ਰਿਜ਼ਲਟ ਨਿਕਲਿਆ, British side ਤੋਂ ਕੌਣ ਸੀ, Indian side ਤੋਂ ਕੌਣ ਸੀ, ਉਹਦਾ ਰਿਜ਼ਲਟ ਕੀ ਸੀ, and it comes every year in the examination. So similarly, it will help you in the mains examination, because mains examination ਦੇ ਵਿੱਚ static portion ਦੇ ਵਿੱਚ ਅਸੀਂ ਜਿਹੜੀ ਚੀਜ਼ ਨੂੰ lag ਕਰਦੇ ਹਾਂ, that is in the sources or in the ਉਸ ਟਾਈਮ ਤੇ ਤੁਹਾਨੂੰ conceptualize ਕਰਨਾ ਜਾਂ ਫਿਰ recall ਕਰਨਾ information ਥੋੜਾ ਜਿਹਾ tough ਹੋ ਜਾਂਦਾ ਹੈ. So ਜਿੰਨੇ ਤੁਹਾਡੇ short and crisp notes ਹੋਣਗੇ, ਤੁਸੀਂ ਉਹਨਾਂ ਨੂੰ ਜਿੰਨੀ ਵਾਰ ਰਿਵਾਈਜ਼ ਕੀਤਾ ਹੋਏਗਾ, ਉਨੀ ਹੀ ਜ਼ਿਆਦਾ ਤੁਹਾਡੇ ਲਈ ਈਜ਼ ਰਹੇਗੀ ਕਿ ਤੁਸੀਂ ਉਹਨੂੰ ਐਕਚੁਅਲ ਐਗਜ਼ਾਮ ਦੇ ਵਿੱਚ ਪ੍ਰੋਡਿਊਸ ਕਰ ਪਾ ਰਹੇ ਹੋ. So this was my second step in my preparation, that when I started with the, ਜਦੋਂ ਥੋੜਾ ਜਿਹਾ ਫਿਗਰ ਆਊਟ ਕੀਤਾ ਕਿ ਨਹੀਂ ਸਿਰਫ ਪੜ੍ਹਨਾ ਪੇਪਰ ਨੂੰ ਜਾਂ ਫਿਰ ਚੈਪਟਰ ਨੂੰ is not enough, ਉਹਦੇ ਲਈ ਤੁਹਾਨੂੰ ਉਹਨਾਂ ਦੇ ਸ਼ਾਰਟ ਨੋਟਸ ਵੀ ਬਣਾਉਣੇ ਪੈਣਗੇ, ਤੇ ਨਾਲ ਹੀ ਤੁਹਾਨੂੰ ਉਹਦੀ ਇੱਕ ਸਮਰੀ ਟਾਈਪ ਚੀਜ਼ ਬਣਾਉਣੀ ਪਏਗੀ ਜਿਹੜੀ ਤੁਹਾਨੂੰ ਹੈਲਪ ਕਰੇਗੀ ਕਿ ਤੁਸੀਂ ਆਪਣੇ ਐਗਜ਼ਾਮ ਨੂੰ clearly you are able to recall in the actual examination. Now coming to the third part, ਜਦੋਂ ਤੁਸੀਂ ਇਹ figure out ਕਰ ਲਿਆ ਕਿ ਤੁਸੀਂ ਕਿਹੜੀ book ਪੜ੍ਹਨੀ ਹੈ, ਉਸ ਤੋਂ ਬਾਅਦ ਬਹੁਤ important ਹੈ ਕਿ you make a schedule of it. ਸੋ ਉਸ ਤੋਂ ਬਾਅਦ ਵਿੱਚ ਇਟ ਇਜ਼ ਇੰਪੋਰਟੈਂਟ ਕਿ ਜਦੋਂ ਤੁਸੀਂ ਬੁੱਕ ਪੜ੍ਹ ਲਈ, ਤੁਸੀਂ ਦੇਖ ਲਿਆ, ਉਸ ਤੋਂ ਬਾਅਦ ਤੁਸੀਂ ਇੱਕ ਸ਼ਡਿਊਲ ਬਣਾਓ. ਹੁਣ ਸ਼ਡਿਊਲ ਇਜ਼ ਵੈਰੀ ਇੰਪੋਰਟੈਂਟ ਇਨ ਐਗਜ਼ਾਮੀਨੇਸ਼ਨ, ਬਿਕੋਜ਼
ਤੁਹਾਡੀ ਇੱਕ ਟਰੈਕ ਤੁਸੀਂ ਰੱਖਣਾ ਹੈ ਆਪਣੀ ਪ੍ਰੈਪਰੇਸ਼ਨ ਦਾ, ਕਿ ਤੁਸੀਂ ਜੇ ਤੁਸੀਂ ਕੋਈ ਵੀ ਸਬਜੈਕਟ ਸਟਾਰਟ ਕੀਤਾ ਆ ਉਹਦਾ ਕੀ ਉਹਦਾ ਆਊਟਕਮ ਆ ਰਿਹਾ ਆ, ਤੁਸੀਂ ਉਹਨੂੰ ਕਿਵੇਂ ਕਿਵੇਂ ਉਹਨੂੰ ਸਬਜੈਕਟ ਨੂੰ ਆਪਣਾ ਫਿਨਿਸ਼ ਕਰੋਗੇ, ਕਦੋਂ ਫਿਨਿਸ਼ ਕਰੋਗੇ। ਸੋ ਨਾਓ ਕਮਿੰਗ ਟੂ ਦ ਪਾਰਟ ਆਫ ਦ ਸ਼ਡਿਊਲ ਦੇ ਵਿੱਚ ਤੁਹਾਡੇ ਕੋਲ ਸਭ ਤੋਂ ਪਹਿਲਾਂ ਤਾਂ ਇਹ ਹੋਣਾ ਚਾਹੀਦਾ ਹੈ ਕਿ ਤੁਸੀਂ ਹਫਤੇ ਦੇ ਵਿੱਚ ਕਿਹੜੇ ਕਿਹੜੇ ਟੌਪਿਕਸ ਕਰਨੇ ਨੇ ਉਹ ਤੁਹਾਡੇ ਲਿਸਟ ਹੋਣੇ ਚਾਹੀਦੇ ਨੇ। ਮੈਂ ਸਾਰਿਆਂ ਨੂੰ ਇਹੀ ਐਡਵਾਈਸ ਕਰਾਂਗੀ ਕਿ ਤੁਸੀਂ ਕਦੀ ਵੀ ਇੱਕ ਬੁੱਕ ਜਾਂ ਇੱਕ ਟੌਪਿਕ ਇੱਕ ਸਟ੍ਰੈਚ ਤੇ ਨਾ ਕਰੋ, ਕਿਉਂਕਿ ਉਹ ਬਹੁਤ ਹੀ ਜ਼ਿਆਦਾ ਮੋਨੋਟਨਸ ਹੋ ਜਾਂਦਾ ਹੈ। ਐਂਡ ਸੈਕੰਡ ਥਿੰਗ ਇਜ਼ ਕਿ ਤੁਸੀਂ ਤੁਹਾਡੀ ਅਬਿਲਿਟੀ ਟੂ ਰਿਲੇਟ ਐਂਡ ਅਬਿਲਿਟੀ ਟੂ ਕੰਸੋਲੀਡੇਟ ਵੀ ਘਟ ਜਾਂਦੀ ਹੈ। ਹੁਣ ਫॉर एग्जांपल whenever I used to read modern history, I would always compile it with ancient and medieval and geography। ਉਹਦੇ ਨਾਲ ਕੀ ਹੁੰਦਾ ਹੈ ਕਿ ਤੁਸੀਂ ਥੋੜਾ ਜਿਹਾ ਤੁਹਾਨੂੰ ਇੱਕ ਬੈਕਗ੍ਰਾਉਂਡ ਮਿਲ ਜਾਂਦਾ ਥਰੂ ਏਂਸ਼ੀਅੰਟ ਹਿਸਟਰੀ, ਜੀਓਗ੍ਰਾਫੀ ਦੇ ਨਾਲ ਤੁਹਾਡੇ ਥੋੜੇ ਜਿਹੇ ਹੋਰ ਕਨਸੈਪਟਸ ਕਲੀਅਰ ਹੋ ਜਾਂਦੇ ਨੇ। ਇਹ ਚੀਜ਼ਾਂ ਜਦੋਂ ਤੁਸੀਂ ਜੀਓਗ੍ਰਾਫੀ, ਐਨਵਾਇਰਨਮੈਂਟ ਐਂਡ ਸਾਇੰਸ ਐਂਡ ਟੈਕਨੋਲੋਜੀ ਇਹ ਤਿੰਨੇ ਪੇਪਰ ਪੜੋਗੇ ਉਹਦੇ ਵਿੱਚ ਤੁਹਾਨੂੰ ਬੜੀ ਹੈਲਪ ਕਰੇਗੀ ਇਹ ਚੀਜ਼। ਕਿ ਤੁਸੀਂ ਦੇਖ ਰਹੇ ਹੋ ਕਿ এনवायरमेंट ਦੇ ਬਹੁਤ ਸਾਰੇ ਟੌਪਿਕਸ ਓਵਰਲੈਪਿੰਗ ਨੇ ਜੀਓਗ੍ਰਾਫੀ ਦੇ ਵਿੱਚ, ਸਿਮਿਲਰਲੀ ਸਾਇੰਸ ਐਂਡ ਟੈਕਨੋਲੋਜੀ ਦੇ ਵਿੱਚ, ਤੇ ਨਾਲ ਇਹਦੇ ਵਿੱਚ ਤੁਹਾਡੀ ਕੰਸੋਲੀਡੇਸ਼ਨ ਲਈ ਤੇ ਰਿਲੇਸ਼ਨ ਐਸਟੈਬਲਿਸ਼ ਕਰਨ ਲਈ ਬਹੁਤ ਜ਼ਿਆਦਾ ਹੈਲਪਫੁਲ ਹੋ ਜਾਂਦੀ ਹੈ ਚੀਜ਼। ਸ਼ਡਿਊਲ ਦੇ ਵਿੱਚ ਪਹਿਲੀ ਚੀਜ਼ ਆ ਗਈ ਕਿ ਤੁਸੀਂ ਐਟਲੀਸਟ 2 ਸਬਜੈਕਟਸ ਐਟ ਹੈਂਡ ਰੱਖੋ ਜਿਨ੍ਹਾਂ ਨੂੰ ਤੁਸੀਂ ਆਪਣਾ ਆਵਰਲੀ ਬੇਸਿਸ ਤੇ ਡਿਵਾਈਡ ਕਰ ਲਓ। ਸੋ ਵਟ I never studied more than 6 or 7 hours a day। 6 ਤੋਂ 7 ਘੰਟੇ ਮੇਰੇ ਲਈ ਬਹੁਤ ਇਨਫ ਹੁੰਦੇ ਸੀਗੇ। ਉਹਦੇ ਵਿੱਚ ਮੈਂ ਉਹਨਾਂ ਨੂੰ ਇਸ ਹਿਸਾਬ ਦੇ ਨਾਲ ਡਿਵਾਈਡ ਕਰ ਲੈਂਦੀ ਸੀ ਕਿ I am able to finish it more conveniently। Second thing is ਕਿ ਜਦੋਂ ਤੁਸੀਂ ਸ਼ਡਿਊਲ ਬਣਾ ਲਿਆ then second thing that you can do is ਇੱਕ ਰਿਵੀਜ਼ਨ ਦਾ ਵੀ ਸ਼ਡਿਊਲ ਬਣਾਓ। just because ਕਿ ਆਪਾਂ ਇੱਕ ਸਬਜੈਕਟ ਕਲੀਅਰ ਕਰ ਲਿਆ, ਪੂਰਾ ਕਰ ਲਿਆ, ਉਹਦੇ ਨਾਲ ਸਾਡੀ ਜਿਹੜੀ ਹੈ ਉਹ ਇਫੈਕਟਿਵਲੀ ਜਿਹੜੀ ਹੈ ਆਊਟਪੁੱਟ ਨਹੀਂ ਆਏਗੀ। ਸੋ ਇਟ ਇਜ਼ ਵੈਰੀ ਇੰਪੋਰਟੈਂਟ ਕਿ ਤੁਸੀਂ ਜਦੋਂ ਇੱਕ ਵਾਰ ਸਬਜੈਕਟ ਪੂਰਾ ਕਰ ਲਿਆ, ਭਾਵੇਂ ਹਾਫ ਹੀ ਫਿਨਿਸ਼ ਕੀਤਾ ਹੋਵੇ, ਇੱਕ ਵਾਰ ਉਹਨੂੰ ਦੁਬਾਰਾ ਜਾਓ, ਉਹਦੇ ਇੱਕ ਰਿਵੀਜ਼ਨ ਸ਼ਡਿਊਲ ਬਣਾਓ। ਸੋ ਇਹਦੇ ਨਾਲ ਇਹ ਥੋੜੀਆਂ ਜਿਹੀਆਂ ਡੂਜ਼ ਐਂਡ ਡੋਂਟਸ ਜਿਹੜੀਆਂ ਹੈ ਉਹ ਮੈਂ ਤੁਹਾਨੂੰ ਦੱਸ ਰਹੀ ਹਾਂ, ਇਹ ਬਹੁਤ ਤੁਹਾਨੂੰ ਹੈਲਪ ਕਰੇਗੀ ਕਿ ਤੁਹਾਡਾ ਸਿਰਫ ਸਬਜੈਕਟ ਨੂੰ ਖਤਮ ਕਰਨਾ ਪਰਪਸ ਨਹੀਂ ਹੋਣਾ ਚਾਹੀਦਾ, ਉਹਨੂੰ ਰਿਵਾਈਜ਼ ਕਰਨਾ, ਉਹਨੂੰ ਮੈਮੋਰਾਈਜ਼ ਕਰਨਾ, ਉਹਦੇ ਕੁਐਸਚਨਸ ਯੂ ਆਰ ਏਬਲ ਟੂ ਸੋਲਵ, ਦੈਟ ਸ਼ੁਡ ਬੀ ਦ ਮੇਨ ਪਰਪਸ। ਇੱਥੋਂ ਤੱਕ ਜੇ ਕਿਸੇ ਦੀ ਵੀ ਕੋਈ ਕੁਐਰੀ ਹੈ ਤਾਂ ਯੂ ਆਰ ਮੋਸਟ ਵੈਲਕਮ ਟੂ ਆਸਕ। ਮੈਂ ਸੋ ਫਾਰ ਡਿਸਕਸ ਕੀਤੀਆਂ ਨੇ 3 ਚੀਜ਼ਾਂ, ਸਿਲੇਬਸ, ਸੋਰਸਸ ਤੁਸੀਂ ਕਿਵੇਂ ਆਇਡੈਂਟੀਫਾਈ ਕਰ ਰਹੇ ਹੋ, ਤੇ ਥਰਡ ਥਿੰਗ ਯੋਰ ਸਟ੍ਰੈਟੇਜੀ। ਐਕਸਕਿਊਜ਼ ਮੀ ਮੈਮ, ਗੁੱਡ ਈਵਨਿੰਗ ਮੈਮ। ਹਾਂਜੀ ਗੁੱਡ ਈਵਨਿੰਗ ਜੀ। ਮੈਮ ਤੁਸੀਂ ਰਿਸੋਰਸਸ ਦੇ ਬਾਰੇ ਦੱਸਿਆ ਨਾ, ਜਿਵੇਂ ਆਪਣੀ ਪੰਜਾਬ ਦੀ ਜੀਓਗ੍ਰਾਫੀ ਔਰ ਹਿਸਟਰੀ ਵਗੈਰਾ ਹੈਗੀ ਹੈ ਮੈਮ, ਇਹਨਾਂ ਨੂੰ ਰਿਲੇਟਡ ਲੈ ਕੇ ਮਤਲਬ ਕਿਹੜੇ ਰਿਸੋਰਸ ਫੋਲੋ ਕਰਨੇ ਚਾਹੀਦੇ? ਮੈਂ ਜਦੋਂ ਪ੍ਰਿਪੇਅਰ ਕੀਤਾ ਸੀਗਾ, ਮੈਂ ਇਹਦੇ ਵਿੱਚ 3 ਚੀਜ਼ਾਂ ਕੀਤੀਆਂ ਸੀਗੀਆਂ। ਸਭ ਤੋਂ ਪਹਿਲੀ ਚੀਜ਼ ਜਿਹੜੀ ਹੈ ਆਪਾਂ ਬੇਅਰ ਮਿਨੀਮਮ ਜਿਹੜੀ ਆਪਾਂ ਕਰਨੀ ਹੀ ਕਰਨੀ ਹੈ, ਦੈਟ ਇਜ਼ ਸਾਡਾ ਪੰਜਾਬ। ਉਹਦੇ ਵਿੱਚ ਪੰਜਾਬ ਦੀ ਹਿਸਟਰੀ, ਜੀਓਗ੍ਰਾਫੀ, ਇਕੋਨਮੀ ਤੇ ਪੋਲਿਟੀ ਜਿਹੜੀ ਹੈ ਉਹ ਬੜੀ ਥਰੋਲੀ ਕਵਰ ਕੀਤੀ ਹੋਈ ਹੈ। ਇਸ ਤੋਂ ਇਲਾਵਾ ਮੇਰੇ ਕੋਲ ਥੋੜਾ ਜਿਹਾ, ਕਿਉਂਕਿ ਮੇਰਾ I have interest in reading books and I have interest in reading the novels etc, so I had read 2-3 books। ਉਹਦੇ ਵਿੱਚ ਸਭ ਤੋਂ ਇੰਪੋਰਟੈਂਟ ਬੁੱਕ ਸੀਗੀ ਹਿਸਟਰੀ ਆਫ ਦ ਸਿੱਖਸ। ਸੋ ਇਟ ਇਜ਼ ਅ ਵੈਰੀ ਗੁੱਡ ਬੁੱਕ। ਇਹ 2 ਪਾਰਟਸ ਦੇ ਵਿੱਚ ਡਿਵਾਈਡਡ ਹੈ, ਹਿਸਟਰੀ ਆਫ ਸਿੱਖ ਵੋਲਿਊਮ 1 ਐਂਡ ਹਿਸਟਰੀ ਆਫ ਸਿੱਖ ਵੋਲਿਊਮ 2। Yes ma'am, yes ma'am, I have also downloaded that book। That's very good। ਇਹਦੇ ਵਿੱਚ ਕੀ ਹੈ, it is in a story format and it helps you to relate things, ਜਾਂ ਥੋੜੀਆਂ ਬਹੁਤੀਆਂ ਤੁਹਾਡੀ monotonous ਨਹੀਂ ਹੁੰਦਾ ਹੈਗਾ। And there is another third book that I had read that was specifically to the empire and the rule of Maharaja Ranjit Singh। So these are not necessary, but if you have time you can read these books। But ਜਿਹੜੀ bare minimum ਹੈ ਪੰਜਾਬ ਦੀ ਹਿਸਟਰੀ, ਜੀਓਗ੍ਰਾਫੀ, ਜਿਹੜੇ ਸਟੈਟਿਕ ਪੋਰਸ਼ਨ ਵਾਸਤੇ bare minimum ਹੈ, that is ਸਾਡਾ ਪੰਜਾਬ। And for current affairs it is the Tribune। ਮੈਂ ਬਹੁਤ ਵਾਰ ਇਹ ਚੀਜ਼ ਪਹਿਲਾਂ ਵੀ ਕਹਿ ਚੁੱਕੀ ਹਾਂ, ਐਂਡ ਮੈਂ ਅੱਜ ਵੀ ਗਰੁੱਪ ਦੇ ਵਿੱਚ ਇਹ ਚੀਜ਼ ਰਿਟਰੇਟ ਕੀਤੀ ਸੀ ਕਿ ਦ ਟ੍ਰਿਬਿਊਨ ਨੂੰ ਬਹੁਤ ਥਰੋਲੀ ਪੜ੍ਹਿਆ ਕਰੋ। ਅੱਜ ਕੱਲ ਦੀਆਂ ਐਕਟੀਵਿਟੀਜ਼ ਬਹੁਤ ਜ਼ਿਆਦਾ ਕਹਿ ਲਓ ਕਿ ਕਰੰਟ ਓਰੀਏਟਡ ਹੋ ਰਹੀਆਂ ਨੇ, ਜੋ ਪੇਪਰ ਸਪੈਸੀਫਿਕ ਨੇ। ਫॉर एग्जांपल ਐਗਰੀਕਲਚਰਲ ਡਿਵੈਲਪਮੈਂਟਸ ਹੋ ਰਹੀਆਂ ਨੇ, ਐਕਸਾਈਜ਼ ਪਾਲਿਸੀ ਹੈ, ਪੰਜਾਬ ਦੀ ਜਿਹੜੀ ਹੈ revenue ਹੈ that has increased by significant percentage। so it is very important ਕਿ ਤੁਸੀਂ ਇੱਕ ਨਿਊਜ਼ ਦਾ ਵੀ ਟਰੈਕ ਰੱਖ ਰਹੇ ਹੋ।
हाँ जी, any other question? Good evening, ma'am. Good evening जी। ਮੈਮ ਮੈਂ ਤੁਹਾਨੂੰ ਇਹ ਗੱਲ ਪੁੱਛਣੀ ਸੀਗੀ, ਤੁਸੀਂ PCS ਵਿੱਚ ਕਿਹੜਾ ਨਿਊਜ਼ਪੇਪਰ ਰੀਡ ਕਰਦੇ ਸੀਗੇ ਜਦੋਂ ਤੁਸੀਂ PCS ਦੀ ਪ੍ਰੈਪਰੇਸ਼ਨ ਕਰ ਰਹੇ ਸੀ? ਤੁਸੀਂ ਕਿਹੜਾ ਨਿਊਜ਼ਪੇਪਰ ਰੀਡ ਕਰਦੇ ਸੀਗੇ ਉਸ ਟਾਈਮ? ਮੈਂ ਉਸ ਟਾਈਮ ਤੇ ਜਦੋਂ ਮੈਂ PCS ਦੀ ਪ੍ਰੈਪਰੇਸ਼ਨ ਕਰ ਰਹੀ ਸੀਗੀ, ਉਦੋਂ ਮੈਂ ਸਿਰਫ ਦ ਟ੍ਰਿਬਿਊਨ ਕਰ ਰਹੀ ਸੀਗੀ। ਉਸ ਤੋਂ ਪਹਿਲਾਂ ਜਦੋਂ ਮੈਂ UPSC ਦੀ ਪ੍ਰੈਪਰੇਸ਼ਨ ਕਰਦੀ ਸੀ ਤਾਂ ਉਦੋਂ ਮੈਂ ਦੋ ਹਿੰਦੂ ਔਰ ਇੰਡੀਅਨ ਐਕਸਪ੍ਰੈਸ ਜਿਹੜੇ ਵੀ ਉਸ ਟਾਈਮ ਤੇ ਅਵੇਲੇਬਲ ਹੁੰਦੇ ਸੀ, ਦੋਨਾਂ ਵਿੱਚੋਂ ਇੱਕ। I have always stick to one newspaper for exam. So PCS ਲਈ the Tribune is more than enough. ਤੇ ਤੁਸੀਂ ਕਰੰਟ ਅਫੇਅਰਸ ਵਗੈਰਾ ਕਿੱਥੋਂ ਕਰ ਰਹੇ ਸੀਗੇ? Current affair ਦੀ compilation I used to do it from Vision IAS. ਮੈਮ CSET ਦਾ ਥੋੜਾ ਦੱਸੋਗੇ ਕਿ CSET ਸਾਨੂੰ ਕਿਵੇਂ ਕਵਰ ਕਰਨਾ ਚਾਹੀਦਾ ਹੈ? CSET ਦੇ ਵਿੱਚ there are four portions rather in PCS. ਸਭ ਤੋਂ ਪਹਿਲਾ ਪੋਰਸ਼ਨ ਹੈ ਇੰਗਲਿਸ਼ ਦਾ, ਸੈਕੰਡ ਹੈ ਪੰਜਾਬੀ ਦਾ, ਥਰਡ ਹੈ ਤੁਹਾਡਾ ਮੈਥਸ ਦਾ, ਤੇ ਫੋਰਥ ਹੈ ਤੁਹਾਡਾ ਕ੍ਰਿਟੀਕਲ ਰੀਜ਼ਨਿੰਗ ਦਾ, ਰੀਜ਼ਨਿੰਗ ਐਬਿਲਿਟੀਜ਼ ਦਾ। ਸੋ ਮੈਂ ਚਾਰੇ ਪੋਰਸ਼ਨਸ ਦੇ ਉੱਤੇ ਇਕੁਅਲ ਫੋਕਸ ਕੀਤਾ ਸੀਗਾ। ਇੰਗਲਿਸ਼, ਪੰਜਾਬੀ ਜਿਹੜੀ ਹੈ, ਇੰਗਲਿਸ਼ ਤਾਂ ਚਲੋ ਆਈ ਡਿਡ ਇਟ ਫॉर ਪ੍ਰੀਲਿਮਸ ਐਂਡ ਮੇਨਸ ਦੋਨੇ ਕੰਸੋਲੀਡੇਟ ਕੀਤੀਆਂ ਸੀਗੀਆਂ ਫਰਮ ਵਨ ਬੁੱਕ। ਆਈ ਐਮ ਨਾਟ ਏਬਲ ਟੂ ਰੀਕਾਲ। ਪੰਜਾਬੀ ਵਾਸਤੇ ਮੈਂ ਸਤਿੰਦਰ ਸਰ ਦੀ ਬੁੱਕ ਸਪੈਸੀਫਿਕਲੀ ਰੀਡ ਕੀਤੀ ਸੀਗੀ, ਤੇ ਜਿਹੜੀ ਆਪਣਾ ਮੈਥਸ ਐਂਡ ਰੀਜ਼ਨਿੰਗ ਹੈ ਉਹ ਇਕੁਅਲੀ ਆਪਣਾ RS ਅਗਰਵਾਲ ਤੋਂ ਕੀਤੀ ਸੀ, ਜਿਹੜੀ ਬੁੱਕ ਸੀ ਕੁਆਂਟੀਟੇਟਿਵ ਐਪਟੀਟਿਊਡ ਦੀ। ਠੀਕ ਹੈ ਮੈਮ। ਹਾਂਜੀ ਹਾਂਜੀ ਮੈਮ। There are some questions in chat box also, so I will just read the last question. As per recent trends of PPSC exam, history portion, specifically ancient, is asked very deep, which is not even covered in the board. So how to manage these typical type of questions? I have not found any typical question in the PPSC exams. Rather ਮੇਰੇ ਕੋਲ ਮੈਂ ਅੱਜ ਪੁਰਾਣੇ ਆਪਣਾ ਰੈਪੋਜ਼ਿਟਰੀ ਦੇ ਵਿੱਚੋਂ ਪੇਪਰ ਵੀ ਕੱਢਿਆ ਹੋਇਆ ਹੈ GS1 ਦਾ, so I can just read it for you meanwhile। ਜਦੋਂ ਕੋਈ ਹੋਰ ਆਪਣਾ ਕੁਐਸਚਨ ਪੁੱਛ ਸਕਦਾ ਹੈ, ਮੈਂ ਤੁਹਾਨੂੰ ਦੱਸ ਦਿੰਨੀ ਹੈ ਕਿ ਜਿਹੜਾ ਏਂਸ਼ੀਅੰਟ ਹਿਸਟਰੀ ਹੈ ਉਹ ਪੇਪਰ ਕਿੱਥੋਂ ਆਇਆ ਹੋਇਆ ਹੈ ਤੇ ਕਿੱਥੋਂ। ਗੁਪਤਾ, first question is Gupta sculpture is the logical outcome of the early classical sculpture of Amravati and Mathura, discussed with examples. It is a very, very important question because Gupta period was the golden period in the history of art and culture. So ਇਹ ਤਾਂ ਤੁਸੀਂ ਬਹੁਤ easily available ਹੈ, and this has been written and conceptualized very well in Nitin Singhania also. Second question ਜੋ ਆਇਆ ਹੋਇਆ ਸੀ, ਮੈਂ ਸਿਰਫ PCS ਐਗਜ਼ਾਮ ਦੇ ਕੁਐਸਚਨਸ ਹੀ ਦੱਸ ਰਹੀ ਹਾਂ ਤੁਹਾਨੂੰ ਇਹੋ, ਕਿ ਤੁਸੀਂ ਕਿਵੇਂ ਇਹਨੂੰ ਆਪਣਾ ਤਿਆਰੀ ਕਰ ਸਕਦੇ ਹੋ। ਸੈਕੰਡ ਇਜ਼ ਕ੍ਰਿਟੀਕਲੀ ਐਗਜ਼ਾਮਿਨ ਦ ਕਲਚਰਲ ਕੰਟਰੀਬਿਊਸ਼ਨ ਆਫ ਪੱਲਵਾਸ। ਨਾਓ ਜਿਹੜਾ ਆਰਟ ਐਂਡ ਕਲਚਰ ਦਾ ਜਿਹੜਾ ਮੋਸਟ ਇੰਪੋਰਟੈਂਟ ਆਸਪੈਕਟ ਹੈ ਉਹ ਹੈ ਟੈਂਪਲਸ ਐਂਡ ਆਰਕੀਟੈਕਚਰ ਐਂਡ ਪੇਂਟਿੰਗਸ। ਇਹ ਤਿੰਨ ਟੌਪਿਕਸ ਏਦਾਂ ਦੇ ਨੇ ਜਿਹੜੇ ਤੁਸੀਂ ਅਫੋਰਡ ਹੀ ਨਹੀਂ ਕਰ ਸਕਦੇ ਕਿ ਤੁਸੀਂ ਮਿਸ ਆਊਟ ਕਰੋਗੇ, ਤੇ ਤੁਸੀਂ ਇਹਨਾਂ ਨੂੰ ਏਦਾਂ ਰੀਡ ਕਰਨਾ ਆ ਕਿ ਤੁਸੀਂ ਉਹਦੀ ਫॉर एग्जांपल ਦਿਸ ਟੈਂਪਲਸ ਦਾ ਸਟਰਕਚਰਸ ਤੁਸੀਂ ਪੜ੍ਹ ਰਹੇ ਹੋ ਕਿ ਨਾਰਥਰਨ ਇੰਡੀਅਨ ਟੈਂਪਲਸ ਕਿਵੇਂ ਦੇ ਨੇ, ਸਦਰਨ ਇੰਡੀਅਨ ਟੈਂਪਲਸ ਕਿਵੇਂ ਨੇ, ਕੀ ਫਰਕ ਹੈ। ਬਟ ਨਾਲ ਹੀ ਤੁਹਾਨੂੰ ਇਹ ਵੀ ਚੀਜ਼ ਪੜ੍ਹਨੀ ਪਏਗੀ ਕਿ ਉਹਦੇ ਵਿੱਚ ਸਭ ਤੋਂ ਵੱਧ ਕੰਟਰੀਬਿਊਸ਼ਨ ਕਿਹਦੀ ਸੀ। ਹੁਣ ਜਿਹੜੇ ਪੱਲਵਾਸ ਨੇ ਇਹਨਾਂ ਦੀ ਸਭ ਤੋਂ ਜ਼ਿਆਦਾ ਮੈਕਸਿਮਮ ਕੰਟਰੀਬਿਊਸ਼ਨ ਸੀ ਟੈਂਪਲ ਆਰਕੀਟੈਕਚਰ ਦੇ ਵਿੱਚ। ਨਾਓ I am very fond of watching movies also, so I don't know how many of you must have seen Ponniyin Selvan. So Ponniyin Selvan is a movie that has been beautifully made on the Chola Empire, which tells the power relationship between Pallavas, Pandavas, and Cholas at that time. So it is a very beautiful movie. Just good. You will be able to recall the history very well. Not just suggesting कि paper ਵਿੱਚ ਹੀ ਉਹ ਆਏਗੀ. Just कि ਅਸੀਂ ਜਦੋਂ ਤੁਸੀਂ ਕੁਝ ਚੀਜ਼ਾਂ ਦੇਖੀਆਂ ਹੁੰਦੀਆਂ ਨੇ, ਸੁਣੀਆਂ ਹੁੰਦੀਆਂ, ਯੂ ਆਰ ਏਬਲ ਟੂ, ਯੂ ਡੋਂਟ ਨੋ ਕਿ ਤੁਹਾਨੂੰ ਐਗਜ਼ਾਮ ਦੇ ਵਿੱਚ ਕੁਐਸਚਨ ਆ ਜਾਵੇ। ਫॉर एग्जांपल ਪੱਲਵਾਸ ਦਾ ਕੁਐਸਚਨ ਆਇਆ ਹੋਇਆ ਸੀਗਾ, ਮੈਂ ਆਈ ਕਲੀਅਰਲੀ ਰਿਮੈਂਬਰ, ਮੈਂ ਲਿਖਿਆ ਵੀ ਹੋਇਆ ਇੱਥੇ, ਮੈਂ ਬੜੀ 4-5 ਉਹਦੀਆਂ ਕੰਟਰੀਬਿਊਸ਼ਨ ਲਿਖੀਆਂ ਹੋਈਆਂ ਸੀ ਬਿਕੋਜ਼ ਉਸ ਤੋਂ ਪਹਿਲਾਂ ਹੀ ਮੈਂ ਇੱਕ ਮੌਕ ਟੈਸਟ ਪੇਪਰ ਦੇ ਵਿੱਚ ਪੱਲਵਾਸ ਦੀ ਕੰਟਰੀਬਿਊਸ਼ਨ ਬਾਰੇ ਕੇ ਆਈ ਹੋਈ ਸੀ। ਟੈਂਪਲ ਆਰਕੀਟੈਕਚਰ ਦੇ ਵਿੱਚ ਪੱਲਵਾਸ ਦੀ ਕੰਟਰੀਬਿਊਸ਼ਨ ਲਿਖ ਕੇ ਆਈ ਹੋਈ ਸੀ। ਸੋ ਆਈ ਵਾਸ ਵੈਰੀ ਏਬਲ ਟੂ ਸੋਲਵ ਦਿਸ ਕੁਐਸਚਨ। So last paper ਦੇ ਵਿੱਚ ਤਾਂ ਇਹੀ ਮੇਰੇ ਕੋਲ question ਆਇਆ ਹੈ, which is not very typical. Let me be very honest with that. It is a straightforward question.
ਐਂਡ ਸੈਕੰਡ ਥਿੰਗ ਜਿਹੜੀ ਆਰਟ ਐਂਡ ਕਲਚਰ ਦੇ ਵਿੱਚ ਆਉਂਦੀ ਹੈ ਦੈਟ ਇਜ਼ ਸੂਫੀਜ਼ਮ, ਜਿਹੜੀਆਂ ਵੀ ਆਪਣੇ ਕੋਲ ਰਿਲੀਜੀਅਸ ਮੂਵਮੈਂਟਸ ਹੋਈਆਂ ਸੀ ਐਂਸ਼ੀਅੰਟ ਟਾਈਮਸ ਦੇ ਵਿੱਚ, ਭਗਤੀ ਮੂਵਮੈਂਟ, ਸੂਫੀ ਮੂਵਮੈਂਟ, ਇਹਦੇ ਵਿੱਚੋਂ ਵੀ ਕੁਐਸਚਨ ਆਉਂਦਾ ਹੀ ਆਉਂਦਾ, ਤੇ ਪੀਸੀਐਸ ਦੇ ਵਿੱਚ ਵੀ ਕੁਐਸਚਨ ਆਇਆ ਹੋਇਆ ਸੀ। ਇਹਦੇ ਵਿੱਚ ਕੁਐਸਚਨ ਮੈਂ ਇੱਕ ਵਾਰ ਬੋਲ ਕੇ ਦੱਸ ਵੀ ਦਿੰਦੀ ਹਾਂ ਸਾਰਿਆਂ ਨੂੰ। highlight the contributions of Bhagat Kabir to the critique of social evils in the Indian society. So this is again a very straightforward question which is asking you for the contributions of Bhagat Kabir ji. So there is one source that I did art and culture from, that was Nitin Singhania, and all the questions, be it UPSC or be it PCS, I have seen all these questions come fairly from that topic. Hanji, any other question? Sir, would you like to add something? Hello. Hanji. ਹਾਂਜੀ, ਸਤਿ ਸ਼੍ਰੀ ਅਕਾਲ ਮੈਮ। ਮੈਮ ਮੈਂ ਇੱਕ ਰਿਕੁਐਸਟ ਸੀਗੀ ਮੈਮ, ਇੱਕ ਵਾਰੀ ਤੁਸੀਂ ਮੇਨਸ ਦੇ ਜਿਹੜੇ ਮੇਨ ਟੌਪਿਕ ਹੈ, ਇੱਕ ਵਾਰੀ ਉਹਨਾਂ ਦੀ ਕੋਈ ਸਟੈਂਡਰਡ ਬੁੱਕ ਮੈਮ ਦੱਸ ਦਿਓ ਕਿ ਜਿਹੜੀ ਅਸੀਂ ਮਿਨੀਮਮ ਦੀ ਕਰਨੀ ਹੈ। ਇੱਕ ਵਾਰੀ ਟੌਪਿਕ ਵਾਈਜ਼ ਮੈਮ ਦੱਸ ਦਿਓ। ਮੈਂ ਮੇਨਸ ਦੀ ਬੁੱਕ ਲਿਸਟ, ਜਿਵੇਂ ਪ੍ਰੀਲਿਮਸ ਦੀ ਬੁੱਕ ਲਿਸਟ ਦੀ ਇੱਕ ਵੀਡੀਓ ਬਣਾਈ ਸੀ, ਉਵੇਂ ਹੀ ਇੱਕ ਮੇਨਸ ਦੀ ਵੈਰੀ ਥਰੋਲੀ ਟੌਪਿਕ ਵਾਈਜ਼ ਬੁੱਕ ਲਿਸਟ ਵਿਦ ਆਪਸ਼ਨਸ, ਕਿ ਤੁਸੀਂ ਜਿਹੜੀ ਮੈਂ ਫੋਲੋ ਕੀਤੀ ਸੀ ਉਹਨੂੰ ਤੁਸੀਂ ਬਿਲਕੁਲ ਫੋਲੋ ਕਰ ਸਕਦੇ ਹੋ, ਨਾਲ ਹੀ ਤੁਹਾਨੂੰ ਆਲਟਰਨੇਟਿਵ ਆਪਸ਼ਨਸ ਦੀ ਵੀ ਇੱਕ ਵੀਡੀਓ ਪ੍ਰੋਪਰ ਜਿਹੜੀ ਹੈਗੀ ਹੈ ਉਹ ਆਪਾਂ within 2 or 3 days ਬਣਾਵਾਂਗੇ। ਮੈਂ ਸਾਰੇ ਆਪਣੇ ਸੋਰਸਸ ਸਾਰੇ ਵਰਕਆਊਟ ਕਰ ਲਏ ਸੀਗੇ, ਸਾਰੇ ਲਿਖ ਲਏ ਹੋਏ ਨੇ। ਇਟ ਇਜ਼ ਜਸਟ that I have to make it in a PPT and then I will make a video, and ਅਸੀਂ ਇਸੇ ਪੰਜਾਬੀ ਲਿਟਰੇਚਰ ਫॉर IAS ਦੇ ਚੈਨਲ ਤੇ ਇਹਨੂੰ ਸ਼ੇਅਰ ਕਰਾਂਗੇ, which I will share the link with all of you on Telegram channel as well as Instagram also. So 2-3 videos ਅਸੀਂ ਲੈ ਕੇ ਆਵਾਂਗੇ that is related to mains book list, answer writing and essay writing and newspaper reading. ਥੈਂਕ ਯੂ ਮੈਮ। ਮੈਮ ਇੱਕ ਚੀਜ਼ ਹੋਰ ਪੁੱਛਣੀ ਸੀ ਮੈਮ, ਇਸ ਟਾਈਮ ਤੇ ਜਿਵੇਂ ਆਪਾਂ ਨਾਲ ਮੈਮ ਕਰਦੇ ਪਏ ਹਾਂ ਟੌਪਿਕ ਕਲੀਅਰ, ਮੈਮ ਇਹਦੇ ਚ ਨਾਲ ਕੋਈ ਟੈਸਟ ਸੀਰੀਜ਼ ਵਗੈਰਾ ਜੁਆਇਨ ਜੇ ਕਰਨੀ ਹੋਵੇ ਤੇ ਮੈਮ ਕਿਹੜੀ ਸਹੀ ਰਹੇਗੀ ਮੈਮ ਕਰਨੇ ਇਸ ਟਾਈਮ ਤੇ? ਜਦੋਂ ਮੈਂ ਮੇਨ ਪੀਸੀਐਸ ਦੇ ਮੇਨਸ ਦੀ ਤਿਆਰੀ ਕਰਦੀ ਸੀ, ਸੋ ਆਈ ਹੈਡ ਜੁਆਇਨਡ ਦ ਟੈਸਟ ਸੀਰੀਜ਼ ਵਿਦ ਸਤਿੰਦਰ ਸਰ ਓਨਲੀ। ਸੋ ਸਰ ਯੂ ਕੈਨ ਬੈਟਰ ਬੀ ਏਬਲ ਟੂ ਟੈਲ ਅਸ ਕਿ ਅਸੀਂ ਕੁਝ ਐਦਾਂ ਦੀ ਹੁਣ ਪੀਸੀਐਸ ਦੀ ਟੈਸਟ ਸੀਰੀਜ਼ ਵਗੈਰਾ ਕੁਝ ਸਟਾਰਟ ਕੀਤਾ? ਸਰ ਤੁਹਾਡਾ ਮਾਈਕ ਮਿਊਟ ਹੈ, ਇਟ ਇਜ਼ ਔਨ ਮਿਊਟ। ਸੌਰੀ, ਮੈਂ ਇਹ ਕਹਿ ਰਿਹਾ ਸੀ ਗੁਰਸਿਮਰਨ ਕਿ ਇਹਦੇ ਤੇ ਅਸੀਂ ਫਿਰ ਤੋਂ ਕੰਮ ਕਰ ਰਹੇ ਹਾਂ। ਜਿਵੇਂ ਉਸ ਵੇਲੇ ਆਪਾਂ ਟੈਸਟ ਸੀਰੀਜ਼ ਚਲਾਈ ਸੀ ਉਹਦੇ ਤੇ ਫਿਰ ਕੰਮ ਕਰ ਰਹੇ ਹਾਂ ਇਸ ਵੇਲੇ ਆਪਾਂ, ਤੇ ਕਿਉਂਕਿ ਇਸ ਵੇਲੇ ਬੱਚੇ ਬੜੇ ਐਕਟੀਵੇਟ ਹੋਏ ਆ। ਇਸ ਵੇਲੇ ਪ੍ਰੀ ਜਿਹੜਾ ਹੈਗਾ PCS ਦਾ ਨੋਟੀਫਿਕੇਸ਼ਨ ਜਿਹੜੀ ਉਹ ਹੋਣ ਜਾ ਰਹੀ ਹੈ, ਮਹੀਨੇ 1.5 ਮਹੀਨੇ ਦੇ ਵਿੱਚ ਐਕਸਪੈਕਟਡ ਹੈ ਕਿ ਉਹ ਹੋ ਜਾਏਗੀ ਨੋਟੀਫਿਕੇਸ਼ਨ। ਕਿਉਂਕਿ ਪਹਿਲਾਂ ਰਿਊਮਰਸ ਬਹੁਤ ਸੀਗੇ, ਪਰ ਸਾਨੂੰ ਸੀ ਕਿ ਨਹੀਂ ਅਜੇ ਨੋਟੀਫਿਕੇਸ਼ਨ ਆ ਰਹੀ, ਕਿਉਂਕਿ ਜੋ ਇੰਟਰਨਲ ਸੋਰਸਿਸ ਸੀਗੇ ਸੈਕਟਰੀਏਟ ਦੇ ਵਿੱਚ ਵੀ, ਤੇ ਉੱਥੇ ਇਹ ਸੀ ਕਿ ਸਟਕ ਪਿਆ ਹੋਇਆ ਪ੍ਰੋਸੈਸ ਸਾਰਾ। ਹੁਣ ਕਿਉਂਕਿ ਉਹਦੇ ਤੇ ਪ੍ਰੋਸੈਸਿੰਗ ਸ਼ੁਰੂ ਹੋ ਚੁੱਕੀ ਹੈ ਔਰ ਐਕਸਪੈਕਟਡ ਹੈ ਕਿ ਆ ਜਾਏਗੀ ਨੋਟੀਫਿਕੇਸ਼ਨ, ਤਾਂ ਬੜੀ ਜਲਦੀ ਇਹਦੇ ਤੇ ਆਪਾਂ ਲਾਂਚ ਕਰਨ ਜਾ ਰਹੇ ਹਾਂ ਟੈਸਟ ਸੀਰੀਜ਼। ਠੀਕ ਹੈ, ਤਾਂ ਉਸ ਵੇਲੇ ਆਪਾਂ ਬਕਾਇਦਾ ਜਿਹੜਾ ਹੈਗਾ ਇੰਸਟਾਗ੍ਰਾਮ ਤੇ ਜਾਂ ਹੋਰ ਜਿਹੜੇ ਵੀ ਆਪਣੇ ਸੋਸ਼ਲ ਮੀਡੀਆ ਚੈਨਲਸ ਨੇ, ਉੱਥੇ ਆਪਾਂ ਬਕਾਇਦਾ ਇਹਦੇ ਬਾਰੇ ਡਿਟੇਲ ਦੇ ਵਿੱਚ ਜ਼ਰੂਰ ਦੱਸਾਂਗੇ। ਸੋ ਦੈਟਸ ਇਟ। ਸੋ ਟੈਸਟ ਸੀਰੀਜ਼ ਵਾਸਤੇ ਮੈਂ ਤੁਹਾਨੂੰ ਥੋੜਾ ਜਿਹਾ ਇੱਕ ਬਰੀਫ ਵੀ ਕਰ ਦਿੰਦੀ ਹਾਂ। ਜਦੋਂ ਸਾਡਾ PCS ਦਾ ਰਿਜ਼ਲਟ ਆਇਆ ਸੀਗਾ, ਉਸ ਤੋਂ ਬਾਅਦ ਵਿੱਚ ਮੇਨਸ ਦੇਣ ਵਾਸਤੇ ਸਾਡੇ ਕੋਲ ਇਫੈਕਟਿਵਲੀ 3 ਹਫ਼ਤੇ ਸੀਗੇ। ਸੋ ਮੈਂ ਬਿਲਕੁਲ ਵੀ ਆਪਣਾ ਟਾਈਮ ਨਹੀਂ ਵੇਸਟ ਕੀਤਾ। ਮੈਂ ਸਿੱਧਾ ਹੀ ਜੋ ਮੇਰਾ ਉਸ ਟਾਈਮ ਤੱਕ ਦਾ ਜੋ ਵੀ ਮੇਰੇ ਕੋਲ ਮੇਨ ਸਪੈਸੀਫਿਕ ਮਟੀਰੀਅਲ ਸੀਗਾ, I simply took it, I started revising it and I called sir ਕਿ ਹੁਣ ਤੁਸੀਂ ਮੈਨੂੰ ਮੇਨਸ ਸਪੈਸੀਫਿਕ, ਕਿਉਂਕਿ PCS ਦਾ ਮੇਨਸ ਲਿਖਣਾ UPSC ਦੇ ਮੇਨਸ ਨਾਲੋਂ ਥੋੜਾ ਜਿਹਾ ਡਿਫਰੈਂਟ ਹੈ। ਇਹਦੀ ਅਪਰੋਚ ਸਾਰੀ, ਕਿਵੇਂ ਆਨਸਰ ਲਿਖਣੇ ਨੇ, ਕਿਵੇਂ ਤੁਸੀਂ ਇੰਟਰੋਡਕਸ਼ਨ, ਕਨਕਲੂਜਨ, ਹਾਊ ਟੂ ਰਾਈਟ ਬੈਟਰ ਇਨ ਦ ਐਗਜ਼ਾਮ, so that all was done in the 1 week, in the middle week of the, and again I shifted to the revision part of the mains. So it is very important ਕਿ ਤੁਸੀਂ timely ਹੀ ਆਪਣਾ ਜਿਹੜੀ ਹੈ mains ਦੀ ਆਨਸਰ ਰਾਈਟਿੰਗ ਹੈ ਉਹ ਸਟਾਰਟ ਕਰ ਦੋ। ਕਿਉਂਕਿ ਮੈਂ UPSC ਦੀ ਤਿਆਰੀ ਕਰਦੀ ਹੁੰਦੀ ਸੀ ਤੇ ਮੈਂ UPSC ਦੇ ਆਨਸਰਸ ਵਗੈਰਾ ਲਿਖਦੀ ਰਹਿੰਦੀ ਹੁੰਦੀ ਸੀ, ਟੈਸਟ ਸੀਰੀਜ਼ ਜਾਂ ਫਿਰ ਕਹਿ ਲਓ ਕਿ ਅਦਰਵਾਈਜ਼ ਕੋਈ TLP ਪ੍ਰੋਗਰਾਮ ਜੁਆਇਨ ਕਰ ਲਿਆ, ਕੋਈ ਆਨਲਾਈਨ ਆਨਸਰ ਰਾਈਟਿੰਗ ਕਰ ਲਈ। ਪੰਜਾਬੀ ਲਿਟਰੇਚਰ ਮੇਰਾ ਆਪਸ਼ਨਲ ਰਿਹਾ ਹੈ, ਸੋ ਆਪਸ਼ਨਲ ਦੀ ਆਨਸਰ ਰਾਈਟਿੰਗ ਕਰ ਲਈ, ਉਹ ਚੱਲਦਾ ਰਿਹਾ ਸੀਗਾ। ਬਟ ਮੇਨਸ ਜੋ ਹੈ PCS ਦਾ ਮੇਨਸ ਹੈ, ਇਹ ਥੋੜਾ ਜਿਹਾ ਤੁਹਾਡੇ ਕੋਲੋਂ ਇੱਕ ਆਨਸਰ ਰਾਈਟਿੰਗ ਦੀ ਡਿਫਰੈਂਟ ਅਪਰੋਚ ਮੰਗਦਾ ਹੈ। ਉਹਦੇ ਵਾਸਤੇ ਤੁਹਾਡੇ ਕੋਲ ਗਾਈਡੈਂਸ ਜੋ ਮੈਨੂੰ ਪ੍ਰੋਵਾਈਡ ਕੀਤੀ ਸੀ
ਸਰ ਨੇ ਸਾਰੀ ਗਾਈਡੈਂਸ ਪ੍ਰੋਵਾਈਡ ਕੀਤੀ ਸੀ ਤੇ ਥੋੜੇ ਜਿਹੇ ਮੈਂ ਆਨਸਰਸ ਲਿਖ ਲਏ ਸੀਗੇ ਐਂਡ ਆਈ ਵਾਸ ਏਬਲ ਟੂ ਗੈਟ ਥਰੂ ਦ ਐਗਜ਼ਾਮ ਰਿਗਾਰਡਿੰਗ ਦ ਮੇਨਸ ਆਨਸਰ ਰਾਈਟਿੰਗ ਪਾਰਟ। ਸੋ ਐਨੀ ਅਦਰ ਕੁਐਰੀ? ਵੈਲਕਮ ਜੀ। Good evening, ma'am. ਹਾਂਜੀ, ਗੁੱਡ ਈਵਨਿੰਗ ਜੀ। Ma'am, as you said, Spectrum is most important book for modern history. Right now, I am preparing for UPSC and I am reading Bipin Chandra. And with Bipin Chandra, I am also referring Vision IAS notes. So, should I read Spectrum or this is sufficient? There is no need to shift your source. देखो, Bipin Chandra, there is ਇਹ ਦੋਨਾਂ ਦੇ ਵਿੱਚ ਤੁਸੀਂ ਇੱਕ ਸਿਲੈਕਟ ਕਰ ਸਕਦੇ ਹੋ, either select Bipin Chandra or Spectrum. If you are already reading Bipin Chandra and you are supplementing it with Vision's material, it is more than enough. क्योंकि ये static subject है, static subject ਲਈ ਇੱਕ source ਰੱਖੋ, ਇਹ ਤੁਹਾਡੇ ਲਈ ਬਹੁਤ ਕੰਮ ਆਏਗੀ ਚੀਜ਼। static subject ਲਈ ਹਮੇਸ਼ਾ ਤੁਸੀਂ ਇੱਕ source ਹੀ ਰੱਖੋ। ਮੈਂ ਤੁਹਾਨੂੰ ਇੱਕ ਜੀਓਗ੍ਰਾਫੀ ਤੇ ਦੱਸਦੀ ਹਾਂ, ਜੀਓਗ੍ਰਾਫੀ ਦਾ ਜਿਹੜਾ ਹੈ ਉਹ source ਕਿਤੇ ਵੀ ਡਿਫਾਈਨ ਨਹੀਂ ਹੈ। ਜੇ ਤੁਸੀਂ +1 +2 ਦੀ NCERT ਪੜੋਗੇ ਤਾਂ ਉਹ ਇਨਫ ਨਹੀਂ ਹੈ ਜੀਓਗ੍ਰਾਫੀ ਦੇ ਕੁਐਸਚਨ ਸੋਲਵ ਕਰਨ ਲਈ। ਸੋ ਜੀਓਗ੍ਰਾਫੀ ਵਾਸਤੇ ਮੈਂ ਸਪੈਸੀਫਿਕਲੀ ਵਾਜੀਰਾਮ ਦੀਆਂ ਯੈਲੋ ਬੁੱਕਸ ਪ੍ਰੈਫਰ ਕੀਤੀਆਂ ਸੀਗੀਆਂ। ਮੈਂ NCERTs ਵੀ ਛੱਡ ਦਿੱਤੀਆਂ ਸੀਗੀਆਂ +1 +2 ਦੀਆਂ। ਉਹਦੇ ਵਿੱਚ ਇੰਨਾ ਬਿਊਟੀਫੁਲੀ ਉਹਨਾਂ ਨੇ ਐਕਸਪਲੇਨ ਕੀਤਾ ਹੋਇਆ ਹੈ ਹਰ ਇੱਕ ਕਨਸੈਪਟ ਨੂੰ ਕਿ ਮੈਂ ਸਿਰਫ ਜੀਓਗ੍ਰਾਫੀ ਦੇ ਆਪਣੇ ਸ਼ੁਰੂ ਤੋਂ ਲੈ ਕੇ ਬੀਟ UPSC ਔਰ ਬੀਟ PCS ਇੱਕ ਹੀ ਸੋਰਸ ਰੱਖਿਆ ਸੀਗਾ, ਦੈਟ ਇਜ਼ ਵਾਜੀਰਾਮਸ ਬੁੱਕ, ਦੈਟ ਇਜ਼ ਇਟ। ਨਾ ਮੈਂ ਕੋਈ ਹੋਰ ਐਡੀਸ਼ਨਲ ਸਪਲੀਮੈਂਟ ਕੀਤਾ ਕਿਸੇ ਕੋਚਿੰਗ ਇੰਸਟੀਟਿਊਟ ਦੇ ਮਟੀਰੀਅਲ ਦੇ ਨਾਲ, ਨਾ ਹੀ ਕੋਈ NCERT ਪੜ੍ਹੀ ਸੀਗੀ। So that was more than enough for me and I took only one source and that was Vajiram's yellow book. Excuse me, ma'am. Book for geography. I am just giving you an example. Hanji. I have a question. Hanji. Ma'am, ਜਿਹੜਾ ਤੁਸੀਂ ਲਾਸਟ ਟਾਈਮ ਵੀ ਮਤਲਬ ਕਿ ਜਦੋਂ ਆਪਾਂ ਮੀਟਿੰਗ ਜੁਆਇਨ ਕੀਤੀ ਸੀ, ਮੈਂ ਲਾਸਟ ਟਾਈਮ ਵੀ ਉਦੋਂ ਤੁਸੀਂ ਕਰੰਟ ਅਫੇਅਰ ਵਿਜ਼ਨ PT 365 ਦੱਸਿਆ ਸੀਗਾ। ਉਹਦੇ ਵਿੱਚ ਸਾਰੇ ਮਤਲਬ ਕਿ ਸਾਰੇ ਸਬਜੈਕਟਸ ਦੇ ਕਰੰਟ ਅਫੇਅਰਸ ਕਵਰ ਹੋ ਜਾਂਦੇ ਨੇ? ਹਾਂਜੀ, ਉਹਦੇ ਵਿੱਚ ਸਾਰੇ ਸਬਜੈਕਟਸ ਦੇ ਕਰੰਟ, ਹਾਂਜੀ, ਸਬਜੈਕਟ ਸਪੈਸਿਫਿਕ ਹੀ ਆਉਂਦੀ ਹੈ, ਸਬਜੈਕਟ ਸਪੈਸਿਫਿਕ ਹੀ ਆਉਂਦੀ ਹੈ। ਪੋਲਿਟੀ ਦੀ ਅਲੱਗ ਆਉਂਦੀ ਹੈ, ਇੰਟਰਨੈਸ਼ਨਲ ਰਿਲੇਸ਼ਨਸ ਦੀ ਅਲੱਗ ਆਉਂਦੀ ਹੈ, এনवायरमेंट ਦੀ ਅਲੱਗ ਹੁੰਦੀ ਹੈ, ਇਕਨੋਮੀ ਦੀ ਅਲੱਗ ਹੁੰਦੀ ਹੈ। ਸੋ ਜਦੋਂ ਤੁਸੀਂ ਹੁਣ ਦੇਖੋ, ਜਦੋਂ ਆਪਣਾ ਮੇਨਸ ਐਗਜ਼ਾਮ ਹੈ UPSC ਦਾ, ਦੈਟ ਇਜ਼ ਸ਼ਡਿਊਲਡ ਇਨ ਸੈਪਟੰਬਰ, ਤੇ ਉਦੋਂ ਤੁਸੀਂ ਨੇੜੇ ਜਾ ਕੇ ਦੇਖੋਗੇ ਕਿ ਮੇਨਸ ਦੀਆਂ ਸਬਜੈਕਟ ਵਾਈਜ਼ ਜਿਹੜੀਆਂ ਹੈ PTs ਆਣੀਆਂ ਸ਼ੁਰੂ ਹੋ ਜਾਂਦੀਆਂ ਨੇ। ਠੀਕ ਹੈ, तो मैं ਹਾਂਜੀ हेलो ਹਾਂਜੀ ਮੈਂ ਇੱਕ ਗੱਲ ਹੋਰ ਪੁੱਛਣੀ, ਜਿਹੜਾ ਮੈਥ ਔਰ ਰੀਜ਼ਨਿੰਗ ਜਿਹੜਾ UPSC ਔਰ PCS ਦਾ ਹੈਗਾ, ਇਹਦੇ ਵਿੱਚ ਕੋਈ ਡਿਫਰੈਂਸ ਹੈਗਾ? ਜਿਵੇਂ ਕਿ ਮਤਲਬ UPSC ਦੇ ਵਿੱਚ ਐਨਾਲਿਟੀਕਲ ਵੇ ਨਾਲ ਪੁੱਛਿਆ ਜਾਂਦਾ ਹੈ ਤੇ ਆਪਣੇ PCS ਦੇ ਵਿੱਚ ਮਤਲਬ ਡਾਇਰੈਕਟ ਹੁੰਦਾ? ਇਹਦਾ ਨਾ ਕੋਈ ਮਤਲਬ ਮੈਂ ਤੁਹਾਨੂੰ ਸਾਰਿਆਂ ਨੂੰ ਇੱਕ ਬੜਾ ਕਹਿ ਲਓ ਕਿ ਇੱਕ ਕੌਸ਼ਨ ਦੇ ਦਿੰਦੀ ਆ ਕਿ ਹੁਣ ਜਿਵੇਂ ਅਸੀਂ 2021 ਦੇ ਵਿੱਚ ਪੇਪਰ ਦਿੱਤਾ ਸੀਗਾ, ਉਦੋਂ ਪੇਪਰ ਦਾ ਪੈਟਰਨ ਜਿਹੜਾ ਹੈ ਉਹ ਸਾਰਿਆਂ ਨੇ ਇਹ ਚੀਜ਼ ਫੀਲ ਕੀਤੀ ਸੀ ਕਿ ਇਟ ਹੈਜ਼ ਬਿਕਮ ਔਨ ਦਾ ਪੈਟਰਨ ਆਫ UPSC। ਜੋ PCS ਦਾ ਵੀ ਹੈ ਆਪਣਾ ਐਗਜ਼ਾਮ, ਉਹਦਾ ਵੀ ਜਿਹੜਾ ਪੈਟਰਨ ਹੈ ਉਹ UPSC ਐਗਜ਼ਾਮ ਦੇ ਪੈਟਰਨ ਵੱਲ ਸ਼ਿਫਟ ਹੋ ਗਿਆ ਹੈ। ਸੋ ਆਪਾਂ ਕੋਈ ਕਲੀਅਰ ਬਾਉਂਡਰੀ ਨਹੀਂ ਮਾਰਕ ਕਰ ਸਕਦੇ ਕਿ PCS ਦੇ ਵਿੱਚ ਏਦਾਂ ਆਉਂਦਾ ਹੈ ਐਨਾਲਿਟੀਕਲ ਰੀਜ਼ਨਿੰਗ ਜਾਂ ਫਿਰ ਮੈਥਸ ਤੇ UPSC ਦੇ ਵਿੱਚ ਏਦਾਂ ਆਉਂਦਾ ਹੈ। We have to prepare for the worst so that we can very easily get through the easy part. ਠੀਕ ਹੈ, ਜਿਸ ਤਰ੍ਹਾਂ ਮੈਮ ਤੁਸੀਂ ਕਿਹਾ RS ਅਗਰਵਾਲ ਦੀਆਂ ਬੁੱਕਸ ਫੋਲੋ ਕੀਤੀਆਂ ਤੁਸੀਂ ਰੀਜ਼ਨਿੰਗ ਔਰ ਕੁਆਂਟੀਟੇਟਿਵ ਐਪਟੀਟਿਊਡ ਲਈ, ਮੈਮ ਮਤਲਬ ਤੁਸੀਂ ਉਹ ਖੁਦ ਹੀ ਕਲੀਅਰ ਕੀਤੀਆਂ ਜਾਂ ਮਤਲਬ ਕੋਈ ਜਿਵੇਂ ਆਪਾਂ ਕਨਸੈਪਟ ਹੁੰਦੇ ਸ਼ਾਰਟਕਟ ਟ੍ਰਿਕਸ ਵਗੈਰਾ? ਇਹਦੇ ਵਿੱਚ ਮੈਂ ਤੁਹਾਨੂੰ ਦੱਸ ਦਿੰਦੀ ਹਾਂ, ਮੈਂ ਜਦੋਂ ਇਨੀਸ਼ੀਅਲੀ ਸਟਾਰਟ ਕੀਤਾ ਸੀਗਾ ਉਦੋਂ ਮੈਂ RS ਅਗਰਵਾਲ ਤੋਂ ਹੀ ਕੀਤਾ ਸੀਗਾ, ਬਟ ਦੈਨ PCS ਤੇ ਜਦੋਂ ਪ੍ਰੀਲਿਮਸ ਦੀ ਨੋਟੀਫਿਕੇਸ਼ਨ ਆ ਗਈ ਸੀ ਉਦੋਂ ਬਹੁਤ ਘੱਟ ਟਾਈਮ ਸੀਗਾ, ਇਫੈਕਟਿਵਲੀ 1.5 ਮਹੀਨਾ ਹੀ ਸੀਗਾ। ਆਈ ਸਟਿਲ ਰਿਮੈਂਬਰ ਦਸੰਬਰ ਦੇ ਲਾਸਟ ਨੋਟੀਫਿਕੇਸ਼ਨ ਆਈ ਸੀ ਤੇ ਸਾਡਾ 13 ਫੈਬ ਨੂੰ ਪੇਪਰ ਸੀਗਾ, ਤੇ ਉਦੋਂ ਫਿਰ ਮੈਂ ਬਹੁਤਾ ਸਮਾਂ ਨਾ ਗਵਾਉਂਦੇ ਹੋਏ ਅਗੇਨ ਆਈ ਰੈਫਰ ਟੂ ਸਤਿੰਦਰ ਸਰ, ਤੇ ਉਦੋਂ ਫਿਰ ਮੈਂ CSAT ਦੀਆਂ ਆਨਲਾਈਨ ਕਲਾਸਿਸ ਫੋਲੋ ਕੀਤੀਆਂ ਸੀਗੀਆਂ, ਵਿਚ ਵਾਸ ਵੈਰੀ ਟੂ ਦਾ ਪੁਆਇੰਟ ਐਂਡ ਆਪਣਾ ਕਿਹੜੇ ਇੰਪੋਰਟੈਂਟ ਟੌਪਿਕਸ ਨੇ, ਉਹਨਾਂ ਦੇ ਵਿੱਚੋਂ ਕਿੱਦਾਂ ਦੇ ਟਾਈਪ ਆਫ ਕੁਐਸਚਨਸ ਆ ਸਕਦੇ ਨੇ, ਅਸੀਂ ਕਿਵੇਂ ਕਿਹੜੇ ਸ਼ਾਰਟਕਟਸ ਆਪਣੀ ਕਨਵੀਨੀਅੰਸ ਦੇ ਅਕੋਰਡਿੰਗ ਅਪਲਾਈ ਕਰ ਸਕਦੇ ਹਾਂ। ਸੋ ਦੈਟ ਵਾਸ ਮਾਈ ਸਟ੍ਰੈਟਜੀ ਫॉर CSAT। ਤੁਸੀਂ ਸਾਰੇ ਪੋਰਸ਼ਨਸ ਨੂੰ ਇੰਗਲਿਸ਼, ਪੰਜਾਬੀ, CSAT, ਮੈਥਸ, ਰੀਜ਼ਨਿੰਗ ਐਂਡ ਆਪਣਾ ਜਿਹੜਾ ਹੈ ਇਹਨਾਂ ਨੂੰ ਇਕੁਅਲ ਵੇਟੇਜ ਦੇਣੀ ਹੈ ਫॉर योर CSAT portion because it has become very difficult as per se। ਤੇ ਦੂਸਰਾ ਪਾਰਟ ਇਹ ਵੀ ਹੈ ਕਿ ਕਿਉਂਕਿ ਇਹਦੇ ਮਾਰਕਸ ਸਾਡੇ ਫਾਈਨਲ ਮੈਰਿਟ ਦੇ ਵਿੱਚ ਵੀ ਐਡ ਵੀ ਹੁੰਦੇ ਨੇ,
ਸੋ ਇਟ ਇਜ਼ ਵੈਰੀ ਇੰਪੋਰਟੈਂਟ ਕਿ ਅਸੀਂ ਇਸ ਚੀਜ਼ ਨੂੰ ਨਿਗਲੈਕਟ ਨਾ ਕਰੀਏ। ਠੀਕ ਹੈ ਮੈਮ, ਪੀਸੀਐਸ ਦੇ ਵਿੱਚ ਓਨਲੀ ਐਡ ਹੁੰਦੇ ਨੇ? ਹਾਂਜੀ ਮੈਮ ਹਾਂਜੀ ਜਿਵੇਂ ਸਾਡਾ ਇਸ ਈਅਰ ਜੇ ਮਤਲਬ ਕਿ ਪੇਪਰ ਕੰਡਕਟ ਹੋਇਆ ਸਾਡਾ ਪੀਸੀਐਸ ਦਾ, ਤੇ ਜਿਹੜਾ ਨਿਊਜ਼ਪੇਪਰ ਆ ਅਸੀਂ 1 ਜਨ 2023 ਤੋਂ ਮਤਲਬ ਕੀ ਕਰਨਾ ਹੈ ਨਾ ਤੁਸੀਂ ਸਟਾਰਟ 6 ਮਹੀਨੇ ਪਿਛਲੇ ਨਿਊਜ਼ ਕਰੰਟ ਅਫੇਅਰਸ ਪੜ੍ਹਨੇ ਜਦੋਂ ਨੋਟੀਫਿਕੇਸ਼ਨ ਜਾਰੀ ਹੋਗੀ। ਅੱਛਾ, ਉਹਦੀ 6 ਮੰਥ ਪਹਿਲਾਂ। 6 ਮੰਥs ਪੜ੍ਹਨੇ। ਠੀਕ ਹੈ, ਥੈਂਕ ਯੂ ਬਟ ਉਹ ਸੋ ਮਚ। ਤੁਸੀਂ ਕਰਨੇ ਇਸ ਹਿਸਾਬ ਦੇ ਨਾਲ ਹੈ ਕਿ ਤੁਸੀਂ ਜਸਟ ਯੂ ਆਰ ਨਾਟ ਰੀਡਿੰਗ ਕਵਰ ਬਾਈ ਕਵਰ, ਤੁਹਾਨੂੰ ਉਸ ਟੌਪਿਕ ਦੀ ਪੂਰੀ ਪ੍ਰੋਪਰ ਅੰਡਰਸਟੈਂਡਿੰਗ ਹੋਣੀ ਚਾਹੀਦੀ ਹੈ, ਕਨਸੈਪਟ ਤੁਹਾਡੇ ਉਹ ਟੌਪਿਕਸ ਕਲੀਅਰ ਹੋਣੇ ਚਾਹੀਦੇ ਨੇ ਕਰੰਟ ਅਫੇਅਰਸ ਵਾਲੇ ਸਾਰੇ। ਓਕੇ ਹਾਂਜੀ, ਐਨੀ ਅਦਰ ਕੁਐਸਚਨ? ਮੈਮ ਹਾਂਜੀ ਮੈਮ ਕਰੰਟ ਅਫੇਅਰ 6 ਮੰਥ ਇਨਫ ਨੇ? ਹਾਂਜੀ, ਦੇ ਆਰ ਮੋਰ ਦੈਨ ਇਨਫ। ਫॉर ਐਗਜ਼ਾਮਪਲ ਮੈਂ ਤੁਹਾਡੇ ਨਾਲ ਸ਼ੇਅਰ ਵੀ ਕਰ ਦਾਂਗੀ ਗਰੁੱਪ ਦੇ ਉੱਤੇ। ਜਿਵੇਂ ਮੈਂ GS3 ਦਾ ਪੇਪਰ, GS4 ਦਾ ਪੇਪਰ ਹੈ ਮੇਰੇ ਕੋਲ PCS ਦਾ ਹੀ, ਇਹਦੇ ਵਿੱਚ ਸਭ ਤੋਂ ਪਹਿਲਾਂ ਹੀ ਕੁਐਸਚਨ ਇਹ ਆਇਆ ਹੋਇਆ ਸੀ, ਰੋਲ ਆਫ ਐਨਾਲਾਈਜ਼ ਦ ਰੋਲ ਆਫ ਪ੍ਰਾਈਵੇਟ ਸੈਕਟਰ ਇਨ ਪ੍ਰਪੋਜ਼ਡ ਡਰਾਫਟ ਸਪੇਸਕॉम ਪॉलिसी 2020 for reforming the Indian space sector. Very straightforward question, directly came from the mains 365. Similarly, एक और क्वेश्चन आया सीगा, हाइपरसोनिक टेक्नोलॉजी डेमोन्स्ट्रेशन व्हीकल HSTDV ਦੇ ਫੀਚਰਸ ਤੇ ਸਿਗਨੀਫੀਕੈਂਸ ਦੱਸੋ। ਇਵੇਂ ਹੀ ਟ੍ਰਾਂਸਫੈਟਸ ਤੇ ਆਇਆ ਸੀ, ਪ੍ਰੀਸੀਜਨ ਐਗਰੀਕਲਚਰ ਤੇ ਆਇਆ ਸੀ ਕੁਐਸਚਨ, ਮਾਈਕਰੋਪਲਾਸਟਿਕਸ ਤੇ ਆਇਆ ਸੀ, ਤੇ ਉਸ ਤੋਂ ਬਾਅਦ ਵਿੱਚ ਸਾਡੇ ਕੋਲ ਆਇਆ ਸੀ ਹਾਰਟੀਕਲਚਰ ਤੇ ਆਏ ਹੋਏ ਸੀ ਕੁਐਸਚਨਸ। ਡਾਟਾ ਬਿਗ ਡਾਟਾ ਕੀ ਹੈ, ਟੈਕਨੋਲੋਜੀਕਲ ਕੰਪੋਨੈਂਟਸ ਕੀ ਨੇ। ਸੋ ਆਲ ਆਫ ਥੀਸ ਆਰ ਕਰੰਟ ਅਫੇਅਰਸ। ਮੈਂ ਤਾਂ ਪੁਰਾਣੇ 6 ਮੰਥਸ ਦੇ ਹੀ ਪੜ੍ਹ ਕੇ ਗਈ ਸੀ, ਬਟ ਵੈਰੀ ਹਾਰਡ। मतलब मैनू आई एम वेरी फॉन्ड ऑफ दीज थिंग्स कि मेरी इंट्रोडक्शन ते कंक्लूजन शुड सैटिस्फाई द एग्जामिनर। सो आई वुड ऑलवेज स्टार्ट विद, मैं हर एक टॉपिक दा कुछ ना कुछ डाटा स्पेसिफिक कोई ना कोई एनेक्डोट वगैरह रखी हुई सी जिथे कि आई एम एबल टू रिकॉल इट इन द एक्चुअल एग्जामिनेशन। फॉर एग्जाम्पल बिग डाटा, ਉਹਦੇ ਵਿੱਚ ਮੈਂ ਡਾਟਾ ਰਿਕਾਰਡ ਕੀਤਾ ਹੋਇਆ ਸੀਗਾ ਕਿ ਹਾਂਜੀ ਇਹਦਾ ਕੀ ਸਟੇਟਸ ਹੈ, ਸਾਡੇ ਕੋਲ ਆਪਣਾ ਕਿਹੜੀ ਕਰੰਟ ਟੈਕਨੋਲੋਜੀ ਅਵੇਲੇਬਲ ਹੈ। ਸੋ ਆਈ ਵੁਡ ਐਡ ਇਟ ਟੂ ਮਾਈ ਆਂਸਰ, ਐਂਡ ਜਿਹੜਾ ਆਪਣਾ ਕੰਟੈਂਟ ਵੁਡ ਫੋਲੋ ਇੰਟਰੋਡਕਸ਼ਨ ਐਂਡ ਕੰਕਲੂਜਨ। ਆਈ ਵੁਡ ਆਲਵੇਜ਼ ਮੇਕ ਇਟ ਟੂ ਦ ਪੁਆਇੰਟ that they are able to start and finish the answer properly. मैम योजना मैगजीन अच्छी है? I have never read that, never. Ma'am, I have one more query. ਹਾਂਜੀ, When you was preparing for UPSC, what was your optional? Punjabi literature. Okay, thank you, ma'am. Okay. Anyone else? I can see only 4 or 5 people are मैम फिर speaking. केड़ी मैगजीन? मैं कोई मैगजीन नहीं सी पढ़ती जी, मैं सिर्फ अपना न्यूज़पेपर ते एक कंपाइलेशन, दैट इज विजन, that is more than enough. See, मैं ਤੁਹਾਨੂੰ ਸਟਾਰਟਿੰਗ ਦੇ ਵਿੱਚ ਹੀ ਚੀਜ਼ ਦੱਸੀ ਸੀਗੀ ਕਿ ਕਿੰਨੇ ਸੋਰਸਸ ਦੇ ਉਹ ਇੰਪੋਰਟੈਂਟ ਨਹੀਂ ਹੈ, ਤੁਸੀਂ ਉਹ ਨਾ ਇੱਕ ਸੋਰਸ ਨੂੰ ਸਟਿਕ ਕਰਕੇ ਤੁਸੀਂ ਉਹਦੇ ਤੋਂ ਕਿੰਨਾ ਕੁਝ ਕੱਢ ਸਕਦੇ ਹੋ। ਹੁਣ ਮੈਨੂੰ ਜਿਵੇਂ ਫੋਰ ਐਗਜ਼ਾਮਪਲ ਅੱਜ ਦਾ ਨਿਊਜ਼ਪੇਪਰ ਅਸੀਂ ਜੇ ਤੁਹਾਡੇ ਵਿੱਚੋਂ ਕਿਸੇ ਨੇ ਪੜ੍ਹਿਆ ਹੋਵੇ ਤੇ ਤੁਸੀਂ ਦੇਖ ਸਕਦੇ ਹੋ ਕਿ ਐਡੀਟੋਰੀਅਲ ਕਾਲਮ ਦੇ ਵਿੱਚ ਅੱਜ 2 ਐਡੀਟੋਰੀਅਲਸ ਬੜੇ ਯੂਜ਼ਫੁਲ ਆਏ ਹੋਏ ਸੀ ਔਨ ਦ ਵੈਰੀ ਸੇਮ ਪੇਜ। One was related to cyber attacks. ਉਹਦੇ ਵਿੱਚ ਚਾਈਨਾ ਦੀ ਪਾਲਿਸੀ ਨੂੰ ਐਕਸਪਲੇਨ ਕੀਤਾ ਹੋਇਆ ਸੀ ਕਿ ਚਾਈਨਾ ਨੇ ਕਿਵੇਂ 4-5 ਪਾਲਿਸੀਜ਼ ਦੇ ਥਰੂ ਆਪਣੀਆਂ ਜਿਹੜੀਆਂ ਹੈਗੀਆਂ ਨੇ ਡਾਟਾ, ਸਾਈਬਰ ਸਿਕਿਉਰਿਟੀ, ਸਾਈਬਰ ਅਟੈਕਸ ਨੂੰ ਕਨਸੈਪਚੁਅਲਾਈਜ਼ ਕੀਤਾ ਹੋਇਆ ਜਾਂ ਉਹਦਾ ਕੀ ਇਫੈਕਟ ਹੈ। ਸਿਮਿਲਰਲੀ ਤੁਹਾਨੂੰ ਇਹ ਚੀਜ਼ ਪਤਾ ਹੋਣੀ ਚਾਹੀਦੀ ਵੀ ਸਾਈਬਰ ਅਟੈਕ ਹੈ ਕੀ, ਬਿਗ ਡਾਟਾ ਕੀ ਹੈ, data localization ki hai. Data localization is the most important topic in the field of science and technology right now, under discussion also. Similarly, artificial intelligence also. Second article siga uniform civil code pe. It was on banning bigamy in India. So if you have read the newspaper thoroughly, I can tell you कि तुसी ਉਹ ਜੇ ਦੋਨੇ articles ਬੜੇ ਧਿਆਨ ਨਾਲ ਪੜ੍ਹੇ ਹੋਣਗੇ, ਤੁਸੀਂ ਇੱਕ opinion form ਕਰ ਸਕਦੇ ਹੋ। ਤੁਸੀਂ ਇੱਕ ਓਪੀਨੀਅਨ ਫਾਰਮ ਕਰ ਸਕਦੇ ਹੋ ਕਿ ਹਾਂਜੀ ਜੇ ਇਹ ਚੀਜ਼ ਹੈ, ਜੇ ਇਹ ਟੈਕਨੋਲੋਜੀ ਹੈ, ਇਹ ਕਿਵੇਂ ਸਾਨੂੰ ਹੈਲਪਫੁਲ ਹੈ ਤੇ ਕਿਵੇਂ ਸਾਨੂੰ ਡਿਸਐਡਵਾਂਟੇਜਸ ਵੀ ਹੈ। ਅਗੇਨ ਕਮਿੰਗ ਟੂ ਦ ਪੁਆਇੰਟ ਕਿ ਇੱਕ ਸੋਰਸ ਬਟ ਉਹਨੂੰ ਅੰਡਰਸਟੈਂਡ ਕਰਨ ਦੀ ਕੋਸ਼ਿਸ਼ ਕਰੋ, ਉਹਨੂੰ ਐਨਾਲਾਈਜ਼ ਕਰਨ ਦੀ ਕੋਸ਼ਿਸ਼ ਕਰੋ, ਡਿਫਰੈਂਟ ਐਂਗਲਸ ਨੂੰ ਦੇਖੋ, ਸੋਚੋ, ਇੱਕ ਕੰਪਰੀਹੈਂਡ ਕਰਨ ਦੀ ਚੀਜ਼ ਆਦਤ ਪਾਓ ਕਿ ਐਗਜ਼ਾਮੀਨਰ ਕੀ ਪੁੱਛ ਸਕਦਾ ਹੈ।
ਸੋ ਇਹਦੇ ਨਾਲ ਹੀ ਜਦੋਂ ਤੁਸੀਂ ਇੱਕ ਚੀਜ਼ ਤੇ ਮਲਟੀਪਲ ਆਰਟੀਕਲਸ, ਮਲਟੀਪਲ ਸਟੋਰੀਜ਼ ਤੁਸੀਂ ਦੇਖਦੇ ਰਹੋਗੇ ਨਿਊਜ਼ਪੇਪਰਸ ਐਟਸੈਟਰਾ ਦੇ ਥਰੂ, so you will develop a viewpoint of your own which will be very helpful to you in examination. ਹਾਂਜੀ please next anyone else? ਮੈਮ ਮੇਰਾ ਲਾਸਟ ਕੁਐਸਚਨ ਮੈਂ ਪੁੱਛਣਾ ਸੀ, ਜਿਹੜਾ ਤੁਸੀਂ ਮਤਲਬ ਜਿਓਗ੍ਰਾਫੀ ਦੀ ਬੁੱਕ ਦੱਸੀ ਆ ਵਾਜੀਰਾਮ ਐਂਡ ਰੋਵੀ ਦੋਵੇਂ ਸੇਮ ਹੀ ਹੈਗੀ ਨਾ ਥਿੰਗ? ਹਾਂਜੀ ਹਾਂਜੀ ਠੀਕ ਹੈ ਮੈਮ ਜਿਵੇਂ ਤੁਸੀਂ ਦੱਸਿਆ ਲਾਸਟ 6 ਮੰਥਸ ਦੇ ਕਰੰਟ ਅਫੇਅਰ ਕਵਰ ਕਰਨੇ ਆ, ਉਹ ਮੈਮ ਕਿੱਥੋਂ ਕਰੀਏ ਸੀ? ਸੋ ਵਿਜ਼ਨ IAS ਦੇ ਤੁਸੀਂ ਆਪਣਾ ਇੰਡੀਆ ਸਪੈਸੀਫਿਕ ਕਰੰਟ ਅਫੇਅਰਸ ਕਰ ਸਕਦੇ ਹੋ, ਤੇ ਜਦੋਂ PCS ਦੀ ਨੋਟੀਫਿਕੇਸ਼ਨ ਆ ਜਾਂਦੀ ਹੈ ਉਦੋਂ ਸਤਿੰਦਰ ਸਰ ਵੀ ਕੰਪਾਈਲ ਕਰਾਉਂਦੇ ਨੇ PCS ਦੇ ਕਰੰਟ ਅਫੇਅਰਸ, ਬਟ ਹਜੇ ਫਿਲਹਾਲ ਤੁਸੀਂ ਨਿਊਜ਼ਪੇਪਰਸ ਤੇ ਯੂ ਕੀਪ ਔਨ ਸਟਿਕਿੰਗ, ਡੋਂਟ ਵੇਟ ਕਿ ਤੁਸੀਂ ਨੋਟੀਫਿਕੇਸ਼ਨ ਆਏਗੀ ਤੇ ਕੋਈ ਨਾ ਕੋਈ ਆਪਣਾ ਜੋ ਇੰਸਟੀਚਿਊਟ ਹੈ ਉਹ ਤੁਹਾਡੇ ਜਿਹੜੇ ਹੈਗੇ ਨੇ ਕਰੰਟ ਅਫੇਅਰਸ ਤੁਹਾਨੂੰ ਕੰਪਾਈਲ ਕਰਕੇ ਦੇ ਦੇਗਾ, ਸੋ ਡੋਂਟ ਰਿਲਾਈ ਔਨ ਦੈਟ, ਜਸਟ ਰੀਡ ਯੋਰ ਨਿਊਜ਼ਪੇਪਰਸ ਆਲਸੋ। ਮੈਮ UPSC ਲਈ ਦਾ ਟ੍ਰਿਬਿਊਨ ਨਿਊਜ਼ਪੇਪਰ ਅੱਛਾ ਹੈ ਕਿ ਨਹੀਂ? UPSC ਵਾਸਤੇ either you go for Indian Express or the Hindu. Okay, thank you. So there are some questions in the chat box also. How did you do statics? So statics ਵਾਸਤੇ TR Jain ਦੀਆਂ 2 books ਵੱਡੀਆਂ useful ਨੇ, ਸੋ ਮੈਂ ਉਹਨਾਂ ਦੇ ਆਪਣਾ ਸ਼ਾਰਟ ਨੋਟਸ ਬਣਾ ਲਏ ਸੀਗੇ। ਸੋ ਸਟੈਟਿਕਸ ਦਾ ਤੁਹਾਡੇ ਕੋਲ ਮਿਨੀਮਮ ਤੋਂ ਮਿਨੀਮਮ 30 ਮਾਰਕਸ ਦਾ ਪੇਪਰ ਆਉਂਦਾ ਹੈ, ਉਹਦੇ ਵਿੱਚ ਕੈਲਕੂਲੇਟਿੰਗ ਮੀਨ, ਮੋਡ, ਮੀਡੀਅਨ, ਆਈ ਰਿਮੈਂਬਰ ਐਂਡ ਦੈਨ 2-3 ਹੋਰ ਕਨਸੈਪਟਸ ਨੇ ਜੋ ਹਰ ਵਾਰ ਐਗਜ਼ਾਮ ਦੇ ਵਿੱਚ ਆਉਂਦੇ ਹੀ ਆਉਂਦੇ ਨੇ। ਸੋ ਆਈ ਡਿਡ ਸਟੈਟਿਕਸ ਫਰਮ TR Jain. How do you identify which news from the Tribune is to be noted down for coming PCS exam? So we will come on a session for newspaper reading and identification. But right now I would like to say कि तुसी एक बार सारे जाने syllabus पढ़ लो। मैं किवें identify किया कि cyber attack ते UCC Uniform Civil Code is important because it is very clearly written in the syllabus. Can we prefer Indian Express instead of Tribune for PCS? Indian Express hardly covers issues related to Punjab, but in the Tribune ਜਿਹੜੀ ਹੈ ਉਹ very specifically ਜਿਹੜੇ ਪੰਜਾਬ ਦੇ important issues ਨੇ ਉਹਨੂੰ ਬਹੁਤ thoroughly discuss ਕਰਦੀ ਹੈ। So I will always recommend, always prefer Tribune over Indian Express for PCS. Some source to get conceptual understanding of GS of Punjab, like economy of Punjab or geography of Punjab. ਸੋ ਦੇਖੋ ਇਹਦੇ ਵਿੱਚ ਜਿਹੜੇ ਤੁਹਾਡੇ ਕੋਲ ਨਾ ਬਹੁਤ ਜ਼ਿਆਦਾ ਸੋਰਸਿਸ ਨਹੀਂ ਅਵੇਲੇਬਲ ਹੈਗੇ। ਅਸੀਂ ਐਗਜ਼ਾਮ ਦੀ ਪ੍ਰੈਪਰੇਸ਼ਨ ਵਾਸਤੇ ਬੇਅਰ ਮਿਨੀਮਮ ਕਰਨਾ ਹੈਗਾ। ਸੋ ਬੇਅਰ ਮਿਨੀਮਮ ਆਈ ਹੈਵ ਟੋਲਡ ਯੂ ਸਾਡਾ ਪੰਜਾਬ ਇਜ਼ ਮੋਰ ਦੈਨ ਇਨਫ। ਉਹਨੂੰ ਤੁਸੀਂ ਸਪਲੀਮੈਂਟ ਕਰ ਸਕਦੇ ਹੋ ਪੰਜਾਬ ਦੇ ਕਰੰਟ ਅਫੇਅਰਸ ਦੇ ਨਾਲ। ਜੇ ਤੁਸੀਂ ਇਕੋਨਮੀ ਦੀ ਗੱਲ ਕਰ ਰਹੇ ਹੋ, ਬਜਟ ਚੱਕੋ, ਪੰਜਾਬ ਦਾ ਬਜਟ ਆਲਰੇਡੀ ਪੇਸ਼ ਹੋ ਚੁੱਕਾ ਹੈ, ਬਜਟ ਚੱਕੋ, ਸਰਕਾਰ ਦੀ ਪਰਫਾਰਮੈਂਸ ਚੱਕੋ, ਨਿਊਜ਼ਪੇਪਰ ਚੱਕੋ, ਉਸ ਤੋਂ ਬਾਅਦ ਵਿੱਚ ਤੁਸੀਂ ਇੱਕ ਇਕੋਨਮੀ ਦਾ ਵਿਊ ਪੁਆਇੰਟ ਤੁਸੀਂ ਇਸਟੈਬਲਿਸ਼ ਕਰ ਸਕਦੇ ਹੋ। When should we start practicing CSAT? As soon as you feel ki hanji if you are good at CSAT, if you can do it in the exam very easily, so there is no need ki tusi hone to lag jao. But if you are not very good in exam, so you should start it in time. How to manage preparation for UPSC and PCS together? If you are preparing for UPSC already, then let me tell you 70% of the topics of UPSC and PCS are linked together. So ਉਸ ਤੋਂ ਬਾਅਦ ਵਿੱਚ ਜਦੋਂ ਨੋਟੀਫਿਕੇਸ਼ਨ ਆ ਜਾਂਦੀ ਹੈ, then go for the topics that are specific to PCS. ਸਿਲੇਬਸ ਦੇ ਵਿੱਚ ਉਹ ਬੜੀ ਕਲੀਅਰਲੀ ਮੈਂਸ਼ਨ ਨੇ। ਠੀਕ ਹੈ ਮੈਮ। ਅਗੇਨ ਜਿਹੜੇ ਵੀ ਤੁਸੀਂ ਸਾਰੇ ਜਾਣੇ ਮੇਰੇ ਕੋਲੋਂ ਸੋਰਸਿਸ ਪੁੱਛ ਰਹੇ ਹੋ ਨਾ ਮੇਨਸ ਦੇ, ਉਹਦੇ ਵਾਸਤੇ ਅਗੇਨ ਆਈ ਵਿਲ ਰਿਕੁਐਸਟ ਯੂ ਕਿ ਇਦਾਂ ਦੇ ਰਿਸੋਰਸਿਸ ਬਹੁਤ ਜ਼ਿਆਦਾ ਨੇ। ਮੈਂ ਉਹਦੀ ਇੱਕ ਕੰਸੋਲੀਡੇਟਡ ਵੀਡੀਓ ਬਣਾਵਾਂਗੀ ਜਿਵੇਂ ਮੈਂ PCS ਦੀ ਪ੍ਰੀਲਿਮਸ ਵਾਸਤੇ ਬਣਾਈ ਹੋਈ ਹੈ। ਸੋ ਫॉर ਮੇਨਸ ਸਪੈਸੀਫਿਕਲੀ ਜੋ ਸੋਰਸਿਸ ਮੈਂ ਫੋਲੋ ਕੀਤੇ ਸੀਗੇ ਤੇ ਜਿਹੜੀ ਉਹਦੀ ਕੋਈ ਆਲਟਰਨੇਟਿਵ ਆਪਸ਼ਨਸ ਮੈਂ ਤੁਹਾਨੂੰ ਉਹਦੀ ਇੱਕ PPT ਦੇ ਫਾਰਮੈਟ ਦੇ ਵਿੱਚ ਬਣਾ ਕੇ ਅਗੇਨ ਪੰਜਾਬੀ ਲਿਟਰੇਚਰ ਫॉर IAS ਤੇ ਇੱਕ ਵੀਡੀਓ ਅਪਲੋਡ ਕਰਾਂਗੀ, ਉਹਦਾ ਤੁਹਾਨੂੰ ਮੈਂ ਲਿੰਕ ਵੀ ਸ਼ੇਅਰ ਕਰ ਦਾਂਗੀ। Sources for governance topics for mains. So now governance is a very important topic. ਇਹਦੇ ਵਿੱਚ ਮੈਂ ਜੋ ਹੈ ਕਿਉਂਕਿ ਮੇਰੀ public administration background ਹੈ, so I did it from my notes and my own understanding of the subject of public administration. But since most of you must be having other backgrounds than public administration, so vision ਦੀ ਇੱਕ value added material ਆਉਂਦਾ ਹੈ governance ਦਾ,
oh, that is more than enough. When can we expect PCS notification? So as sir has already said it कि ਇਹਦਾ ਅਸੀਂ बड़ी जल्दी expect कर सकते हैं कि notification आ जाएगी. So it is the right time that you start with your preparation thoroughly and be, you know, just stick to it. Don't wait for any notification to happen. Just अपनी तैयारी रखो दोस्तों. So it is very important कि तुसी अपनी जड़ी है तैयारी जो है हुन तो ही शुरू कर दो. Some of your classes on YouTube for GS1 and GS2. Can we refer that? I don't remember I took any classes as such. CSAT qualifying ho jaye. No, there is no clarity regarding that. It can be only clarified after notification has come. Okay जी. Anyone else if जी कोई query है तो? जिस तरह मैं UPSC दी मतलब करी सी. Excuse me मैम. हाँ जी. मैं ਪੁੱਛਦਾ ਪਿਆ ਸੀ ਜਿਵੇਂ ਨਾ ਮੈਂ UPSC ਦੀ ਤਿਆਰੀ ਹੁਣ ਤੋਂ ਕੋਚਿੰਗ ਦੇ ਥਰੂ ਸਟਾਰਟ ਕੀਤੀ ਹੈ ਇਹ ਮਤਲਬ ਨਾਲ ਹੀ PCSC ਦੀ ਸਟਾਰਟ ਕਰਦੀ ਹੈ ਜਾਂ ਫਿਰ ਮਤਲਬ ਪਹਿਲਾਂ ਤੁਸੀਂ ਸ਼ਾਇਦ ਬਹੁਤ ਧਿਆਨ ਨਾਲ ਸੁਣਿਆ ਨਹੀਂ ਬਟ ਮੈਂ ਇਸ ਕੁਐਸਚਨ ਦਾ ਜਵਾਬ ਪਹਿਲੇ ਦੇ ਚੁੱਕੀ ਹਾਂ. ਠੀਕ ਹੈ ਮੈਮ. Anything special for Punjabi optional in UPSC CSC? Special, I did not get your question, Ayush Sharma. Can you please elaborate on the question? Again, for sources, I have said that I will make a separate video. So, wo to thonu jodi bhi useful lagegi, you can add it to the list of your sources. Ma'am, from where to other board exams like SSB with PPSC? So I am not the right person to answer this question. I have literally no idea what is the pattern of SSB exam or how it goes about. Someone was asking the question. Yes, ma'am. From where to practice the answer writing? For the PCS. For PCS, you can always consult Satinder sir. So, what specifically do you want? That there should be a test series or kuch ya fir koi da like something previous year question? Yeah, basically previous year questions. So previous year questions मैं ਤੁਹਾਨੂੰ ਦੱਸ ਦਿੰਨੀ ਆ. ਮੇਰੇ ਕੋਲ ਤਾਂ ਜੋ ਮੈਂ ਪੇਪਰ ਦਿੱਤਾ ਸੀਗਾ ਮੇਰੇ ਕੋਲ ਉਹ ਅਵੇਲੇਬਲ ਨੇ which I will share also. But ਉਸ ਤੋਂ ਪੁਰਾਣੇ ਮੇਰੇ ਕੋਲ ਨਹੀਂ ਸੀਗੇ. So I had consulted sir only. ਸਰ ਦੇ ਕੋਲ ਇੱਕ ਰੈਪੋਜ਼ਿਟਰੀ ਸੀ ਉਸ ਟਾਈਮ ਤੇ ਉਹਨਾਂ ਨੇ ਮੈਨੂੰ ਇੱਕ ਡਰਾਫਟ ਜਿਹਾ ਮੌਕ ਟੈਸਟ ਪੇਪਰ ਟਾਈਪ ਆਫ ਚੀਜ਼ ਬਣਾ ਕੇ ਦਿੱਤੀ ਸੀ. ਪੇਪਰ ਬਣਾਉਣ ਤੋਂ ਪਹਿਲਾਂ ਗਾਈਡ ਕਰ ਦਿੱਤਾ ਸੀਗਾ ਕਿ ਤੁਸੀਂ ਇਹਨੂੰ ਐਵੇਂ ਲਿਖਣਾ ਹੈ, ਇਹਦੇ ਵਿੱਚ ਇਹ ਚੀਜ਼ਾਂ ਹੋਣੀਆਂ ਚਾਹੀਦੀਆਂ ਨੇ. So I wrote and then I was able to get through. I hardly wrote 2 or 3 papers, I guess. And sir can better tell you about this. So sir, ਤੁਸੀਂ please ਇੱਕ ਵਾਰ ਥੋੜਾ ਜਿਹਾ PCS ਦਾ ਜੋ ਮੇਨਸ ਦਾ ਹੈ ਪ੍ਰੀਲਿਮਸ ਦਾ ਚਲੋ ਆਪਾਂ ਸਾਰੇ ਡਿਸਕਸ ਕਰ ਲੈਣੇ ਬਟ ਮੇਨਸ ਰਿਲੇਟਡ ਸਾਰੇ ਬੱਚਿਆਂ ਦੀਆਂ ਕੁਐਰੀਜ਼ ਰਹਿੰਦੀਆਂ ਨੇ ਸਪੈਸੀਫਿਕਲੀ ਟੂ ਆਨਸਰ ਰਾਈਟਿੰਗ. ਸੋ ਤੁਸੀਂ ਕੁਝ ਇਫ ਯੂ ਵਾਂਟ ਟੂ ਐਡ ਸਮਥਿੰਗ ਰਿਲੇਟਡ ਟੂ ਦਿਸ. ਹੈਲੋ ਸਰ. ਡੈਫੀਨਿਟਲੀ ਜੀ ਯੈਸ ਪਲੀਜ਼. ਸਤਿ ਸ਼੍ਰੀ ਅਕਾਲ ਸਰ. ਸਤਿ ਸ਼੍ਰੀ ਅਕਾਲ ਜੀ. ਸਰ ਮੈਂ ਤੁਹਾਨੂੰ ਪੁੱਛਣਾ ਸੀ ਵੀ ਜਿਹੜੇ ਤੁਸੀਂ ਮਤਲਬ ਕਿ ਬੁੱਕਸ ਲਿਖੀਆਂ ਨੇ ਜੀ ਹਾਂਜੀ ਉਹ ਆਨਸਰ ਰਾਈਟਿੰਗ ਦੇ ਰਿਲੇਟਡ ਹੈਗੀਆਂ ਨੇ? ਜਿਹੜੀ ਬੁੱਕ ਸਾਡੀ ਆਈ ਹੈ ਉਹ ਬੇਸਿਕਲੀ ਹੈਗੀ ਹੈ PCS CSAT ਦੇ ਲਈ. ਜਿਵੇਂ ਹੁਣੇ ਗੁਰਸਿਮਰਨ ਜੀ ਨੇ ਦੱਸਿਆ ਕਿ PCS CSAT ਦੇ ਵਿੱਚ ਸਾਡੇ ਕੋਲੇ 4 ਪੋਰਸ਼ਨ ਆਉਂਦੇ ਜਿਨ੍ਹਾਂ ਦੇ ਵਿੱਚ ਇੱਕ ਪੰਜਾਬੀ ਦਾ ਪੋਰਸ਼ਨ ਹੈ ਰਾਈਟ. ਹਾਂਜੀ ਹਾਂਜੀ. ਉਹ ਜਿਹੜਾ ਪੰਜਾਬੀ ਦਾ ਪੋਰਸ਼ਨ ਹੈ ਕਿਉਂਕਿ ਮੈਨੂੰ ਪੰਜਾਬੀ ਦੇ ਸੰਬੰਧ ਦੇ ਵਿੱਚ ਬੜੀਆਂ ਸਾਰੀਆਂ ਇਨਕੁਆਇਰੀਜ਼ ਬੱਚਿਆਂ ਦੀਆਂ ਆਉਂਦੀਆਂ ਸੀ ਕਿ ਸਰ ਪੋਰਸ਼ਨ ਕਿਤੋਂ ਮਿਲ ਨਹੀਂ ਰਿਹਾ, ਕੋਈ ਪੋਰਸ਼ਨ ਕਿਤੋਂ ਮਿਲ ਰਿਹਾ, ਕੋਈ ਕਿਤੋਂ ਮਿਲ ਰਿਹਾ. ਤਾਂ ਉਹ ਸਾਰਾ ਕੁਝ ਇੱਕ ਜਗ੍ਹਾ ਤੇ ਫਿਰ ਕੰਪਾਈਲ ਕੀਤਾ ਸੀ ਕਿ ਪੇਪਰ ਦੀ ਡਿਮਾਂਡ ਕੀ ਆ ਉਹਨੂੰ ਵੇਖਦੇ ਹੋਏ. ਠੀਕ ਹੈ. ਤੇ ਉਹਦੇ ਵਿੱਚ ਤੁਹਾਨੂੰ ਉਹ ਚੀਜ਼ਾਂ ਮਿਲਣਗੀਆਂ ਔਰ ਪਲੱਸ ਇਹ ਜਿਹੜੀ ਬੁੱਕ ਹੈਗੀ ਆ ਤੁਹਾਨੂੰ ਮੇਨਸ ਦੇ ਲਈ ਵੀ ਬਹੁਤ ਹੈਲਪਫੁਲ ਹੈ PCS ਮੇਨ ਦੇ ਲਈ. ਔਰ ਈਵਨ ਕਿ ਇਹਨਾਂ ਦਿਨਾਂ ਦੇ ਵਿੱਚ ਜਦੋਂ ਤੋਂ ਨਵੀਂ ਸਰਕਾਰ ਆਈ ਹੈ ਨਵੀਆਂ ਟਰਮਸ ਕੰਡੀਸ਼ਨਸ ਆਈਆਂ ਤੁਹਾਡੇ ਐਗਜ਼ਾਮ ਦੇ ਵਿੱਚ ਕੋਈ ਵੀ ਜਿਵੇਂ ਹੁਣ ਇੱਕ ਬੱਚੇ ਨੇ ਦੱਸਿਆ ਸੀ SSB ਜਾਂ ਹੋਰ ਐਗਜ਼ਾਮ ਜਿਵੇਂ ਪਿਛਲੇ ਦਿਨ ਐਕਸਾਈਜ਼ ਦਾ ਐਗਜ਼ਾਮ ਹੋਇਆ ਉਹ ਪੇਪਰ ਵੀ ਮੇਰੇ ਤੱਕ ਪਹੁੰਚਿਆ ਉਹਨੂੰ ਮੈਂ ਵੇਖਿਆ ਕਿਉਂਕਿ ਜਨਰਲੀ ਇਹ ਚੀਜ਼ ਹੈਗੀ ਹੈ ਕਿ ਜਿੰਨੇ ਵੀ ਪਾਰਟੀਸਪੈਂਟਸ ਇਸ ਵੇਲੇ ਬੈਠੇ ਆ ਉਹਨਾਂ 'ਚ 95% ਪਲੱਸ ਜਿਹੜੇ ਉਹ ਸਾਰੇ ਐਗਜ਼ਾਮ ਦੇ ਵਿੱਚ ਅਪੀਅਰ ਹੁੰਦੇ ਹੈ. ਡੈਫੀਨੇਟਲੀ ਇਹ ਚੀਜ਼ ਹੁੰਦੀ ਹੈ ਕਿ ਪਹਿਲਾਂ ਆਪਣਾ ਕੈਰੀਅਰ ਹੈ ਜਿਹੜਾ ਉਹਨੂੰ ਅਸੀਂ ਕਿਤੇ ਬਣਾ ਲਈਏ ਕੋਈ ਨਾ ਕੋਈ ਗਵਰਨਮੈਂਟ ਜੌਬ ਦੇ ਵਿੱਚ ਆ ਜਾਈਏ. ਠੀਕ ਹੈ.
ਤਾਂ ਉਹ ਜਿਹੜੀ ਕਿਤਾਬ ਹੈ ਹੁਣ ਜਿਹੜੇ ਇਹ ਪੇਪਰ ਨੇ ਇਹਨਾਂ ਵਾਸਤੇ ਵੀ ਬਹੁਤ ਹੈਲਪਫੁਲ ਸਾਬਤ ਹੋ ਰਹੀ ਹੈ ਬੱਚਿਆਂ ਵਾਸਤੇ। Excuse me, ma'am. Hello. ਹਾਂਜੀ ਗੁੱਡ ਈਵਨਿੰਗ ਮੈਮ। ਹਾਂਜੀ ਗੁੱਡ ਈਵਨਿੰਗ ਜੀ। ਮੈਮ ਜਿਵੇਂ ਲਾਸਟ ਟਾਈਮ ਜਦੋਂ PCS ਮੇਨਸ ਹੋਏ ਸੀਗੇ what we saw is ਕਿ ਬਹੁਤ ਹੀ ਘੱਟ ਟਾਈਮ ਮਿਲਦਾ ਸੀ। even I gave mains last time। ਤਾਂ ਜੋ ਇੱਕ ਚੀਜ਼ ਮੈਂ ਫੇਸ ਕੀਤੀ ਸੀ ਬਹੁਤ ਜ਼ਿਆਦਾ ਉਹ ਇਹ ਸੀਗੀ ਕਿ I was not able to manage my time, my resources in those last 21 days, ਜਿਹਦੇ ਕਰਕੇ somehow I couldn't clear the mains। What could be how did you manage those 21 days? ਮੈਂ ਤੁਹਾਨੂੰ ਮੈਂ ਪਹਿਲਾਂ ਵੀ ਦੱਸ ਚੁੱਕੀ ਹਾਂ। ਸੋ ਵਾਟ ਆਈ ਡਿਡ, ਜਦੋਂ ਇਹ ਮੇਰਾ PCS ਦੇ ਜਿਹੜਾ ਰਿਜ਼ਲਟ ਸੀਗਾ ਉਹਦੇ ਵਿੱਚ ਮੇਰਾ ਰੋਲ ਨੰਬਰ ਸੀਗਾ, ਉਸ ਤੋਂ ਬਾਅਦ ਵਿੱਚ ਮੈਂ ਉਹ ਦਿਨ ਜਿਹੜਾ ਹੈ ਆਈ ਕਲੀਅਰਲੀ ਰਿਮੈਂਬਰ, ਮੈਂ ਉਸ ਦਿਨ ਆਪਣੇ ਸਾਰੇ ਸੋਰਸਿਸ ਜਿਹੜੇ ਸੀ ਉਹ ਇੱਕ ਜਗ੍ਹਾ ਤੇ ਰੱਖ ਲਏ ਸੀਗੇ ਕਿ ਹਾਂਜੀ ਕਿ ਇਹ ਮੇਰੇ ਜਿਹੜੇ, ਕਿਉਂਕਿ ਮੈਂ ਪਹਿਲਾਂ ਹੀ ਮੇਨਸ ਦੀ ਤਿਆਰੀ ਕਰ ਚੁੱਕੀ ਸੀ ਆਲਰੇਡੀ। ਮੇਰੇ ਮੇਨਸ ਦੇ ਵਿੱਚ ਐਡੀਸ਼ਨ ਜਿਹੜੀਆਂ ਚੀਜ਼ਾਂ ਹੋਈਆਂ ਸੀ ਉਹ ਆਈ ਰਿਮੈਂਬਰ, ਇਟ ਵਾਸ ਸਟੈਟਿਕਸ, ਇਟ ਵਾਸ ਪੰਜਾਬੀ, ਇਟ ਵਾਸ ਇੰਗਲਿਸ਼, ਐਂਡ ਜਿਹੜਾ ਪੰਜਾਬ ਦਾ ਜੋ ਵੀ ਪੋਰਸ਼ਨ ਹੈ, ਕਰੰਟ ਅਫੇਅਰਸ, ਪੰਜਾਬ ਦੀ ਇਕੋਨਮੀ, ਪੰਜਾਬ ਦੀ ਜੀਓਗ੍ਰਾਫੀ, ਪੰਜਾਬ ਦਾ ਐਗਰੀਕਲਚਰ, ਪੰਜਾਬ ਦਾ ਬਜਟ, ਇਹ ਸਭ ਕੁਝ ਜਿਹੜੀਆਂ ਚੀਜ਼ਾਂ ਸੀਗੀਆਂ ਇਹ ਐਡਿਡ ਚੀਜ਼ਾਂ ਸੀਗੀਆਂ। ਇਸ ਤੋਂ ਇਲਾਵਾ ਜੋ ਹੋਰ ਬਾਕੀ GS ਤੇ ਬਾਕੀ ਕੰਪਲਸਰੀ ਪੇਪਰਸ ਦੇ ਵਿੱਚ ਮਟੀਰੀਅਲ ਸੀਗਾ ਮੈਂ ਉਹ ਸਾਰਾ ਇੱਕ ਜਗ੍ਹਾ ਤੇ ਰੱਖ ਲਿਆ ਸੀਗਾ। ਸੈਕੰਡ ਥਿੰਗ ਆਈ ਡਿਡ ਵਾਸ ਕਿ ਆਈ very diligently followed that resources only. There was n number of materials that were circulated in the market, but I did not buy any. मैं जो अपनी उस टाइम ते तैयारी कीती हुई सी already, मैं उस चीज ਨੂੰ रिवाइज ਕੀਤਾ। सेकंड वीक ਦੇ ਵਿੱਚ ਜਾ ਕੇ ਮੈਂ ਜਿਵੇਂ ਤੁਹਾਨੂੰ already ਦੱਸਿਆ ਕਿ ਮੈਂ ਆਨਸਰ ਰਾਈਟਿੰਗ ਕੀਤੀ, ਕਿਉਂਕਿ it is very important ਕਿ ਤੁਸੀਂ ਸਿਰਫ ਪੜ੍ਹ ਨਹੀਂ ਰਹੇ ਹੋ, ਤੁਸੀਂ ਲਿਖ ਕੇ ਵੀ ਦੇਖ ਰਹੇ ਹੋ। Are you even able to finish the paper in time? I can tell you ਜਿਹੜੇ ਜਿੰਨੇ ਵੀ ਆਪਣਾ ਮੇਨਸ ਦੇ ਐਗਜ਼ਾਮੀਨੇਸ਼ਨ ਸੀਗੇ, ਮੈਂ ਹਰ ਇੱਕ ਪੇਪਰ ਮੈਂ I was very good at writing and speed, in aspect of speed, so I would finish all my papers 5 or 3 or 4 or 5 minutes before the actual exam was over. So ਇਹ ਬਹੁਤ important ਹੈ। ਆਨਸਰ ਰਾਈਟਿੰਗ is an art। ਉਹਦੇ ਵਿੱਚ ਤੁਸੀਂ ਹਰ ਇੱਕ ਕੁਐਸਚਨ ਨੂੰ ਕਿੰਨਾ ਟਾਈਮ ਦੇ ਰਹੇ ਹੋ, that is another a strategy that you have to make before you actually sit in the exam while writing the exam, that you have to practice beforehand. So nothing, just take a question paper of PCS or of UPSC, start writing those answers, take minimum time, take bullets। answer writing ਦਾ ਵੀ ਇੱਕ ਆਪਾਂ separate session ਰੱਖਾਂਗੇ where I will tell you how I used to write answers, how I used to make diagrams, you make use of diagrams or data to support my answers, which is very important, because ਜੇ ਤੁਸੀਂ ਉੱਥੇ ਮੌਕੇ ਤੇ ਬੈਠੇ ਹੋਏ ਪੇਪਰ ਹੀ ਨਹੀਂ ਪੂਰਾ ਕਰ ਪਾ ਰਹੇ ਹੋ, ਪੇਪਰ ਦੇ ਵਿੱਚ ਤੁਸੀਂ ਰੀਕਾਲ ਨਹੀਂ ਕਰ ਪਾ ਰਹੇ ਹੋ, then my dear, it is not possible for you that your name will come up in the mains examination of qualifying students. So it is very important that you finish the paper। ਜਦੋਂ ਤੁਸੀਂ ਫਿਨਿਸ਼ ਸਾਰੇ ਪੇਪਰ ਫਿਨਿਸ਼ ਕਰਦੇ ਹੋ, ਸਾਰੇ ਕੁਐਸਚਨ ਫਿਨਿਸ਼ ਕਰਦੇ ਹੋ ਨਾ, ਤੁਹਾਡੇ ਅੰਦਰ ਨਾ ਇੱਕ ਹਲਕਾ ਜਿਹਾ ਕੌਨਫੀਡੈਂਸ ਆ ਜਾਂਦਾ ਵੀ ਯਾਰ ਮੈਂ ਤਾਂ ਸਾਰਾ ਪੇਪਰ ਫਿਨਿਸ਼ ਕਰਕੇ ਆਇਆ ਸੀ, 20 ਦੇ 20 ਕੁਐਸਚਨ ਪੇਪਰ ਫਿਨਿਸ਼ ਕਰਕੇ ਆਇਆ ਸੀ। So there is a little bit of confidence that instills in you, which instilled in me also, because I was able, ਮੇਰਾ ਐਸੇ ਪੇਪਰ ਬਹੁਤ ਅੱਛਾ ਹੋਇਆ ਸੀਗਾ, ਜਦਕਿ ਐਸੇ ਬਹੁਤ ਕੰਟੈਂਪਰਰੀ ਐਸੇਜ਼ ਆਏ ਸੀਗੇ, ਕਾਫੀ ਡਿਫਿਕਲਟ ਐਸੇਜ਼ ਸੀਗੇ PCS ਦੇ ਵਿੱਚ। ਉਹ ਵੀ ਮੈਂ ਸਾਰਿਆਂ ਦੇ ਨਾਲ ਜਦੋਂ ਵੀਡੀਓ I'll make a separate video for essay writing, ਉੱਥੇ ਮੈਂ ਸ਼ੇਅਰ ਕਰਾਂਗੀ। ਸੋ ਐਸੇਜ਼ ਸੀਗੇ, ਬਟ 3 ਐਸੇ ਲਿਖਣੇ ਹੁੰਦੇ ਆ, ਤੁਸੀਂ 150 ਨੰਬਰ ਦਾ ਐਸੇ ਦਾ ਪੇਪਰ ਹੁੰਦਾ, 1 essay carries 50 marks, you have to strictly follow to the word limit। so again ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਜਦੋਂ ਮੈਂ ਪ੍ਰੈਕਟਿਸ ਕਰਦੀ ਸੀ, ਸੋ ਜਿਹੜੀਆਂ PCS ਦੀਆਂ ਸ਼ੀਟਸ ਹੁੰਦੀਆਂ ਨੇ ਨਾ, they are in a landscape mode, ਉਹ UPSC ਵਾਂਗੂ vertical mode ਦੇ ਵਿੱਚ ਨਹੀਂ ਹੁੰਦੀਆਂ। ਜਿਵੇਂ ਅਸੀਂ ਆਪਣੀ ਗ੍ਰੈਜੂਏਸ਼ਨ ਜਾਂ ਪੋਸਟ ਗ੍ਰੈਜੂਏਸ਼ਨ ਦੇ ਵਿੱਚ ਪੇਪਰ ਦਿੰਦੇ ਰਹੇ ਆ, ਉਵੇਂ ਹੁੰਦੀਆਂ ਨੇ, ਲਾਈਨਸ ਰੂਲਡ ਹੁੰਦੀਆਂ ਨੇ, ਤੁਸੀਂ ਉਸੇ ਪੋਰਸ਼ਨ ਦੇ ਵਿੱਚ ਲਿਖਣਾ ਹੁੰਦਾ। ਹਰ ਇੱਕ ਕੁਐਸਚਨ ਦਾ ਉੱਪਰ ਨੰਬਰ ਲਿਖਿਆ ਹੁੰਦਾ ਹੈ ਕਿ ਤੁਸੀਂ ਜੇ ਕੁਐਸਚਨ ਨੰਬਰ 1 ਹੈ, ਤੁਸੀਂ ਪੇਜ ਨੰਬਰ 1 ਤੇ 2 ਚ ਹੀ ਕਰਨਾ, ਤੁਸੀਂ 3 ਤੇ ਨਹੀਂ ਜਾ ਸਕਦੇ। ਸੋ ਇਟ ਇਜ਼ ਵੈਰੀ, ਇਟ ਹੈਲਪਸ ਯੂ। UPSC ਦੇ ਵਿੱਚ ਏਦਾਂ ਨਹੀਂ ਹੈ, ਜਦਕਿ UPSC ਦੇ ਵਿੱਚ ਤੁਸੀਂ ਆਪ ਫਿਗਰ ਆਊਟ ਕਰਦੇ ਹੋ ਵੀ ਕਿਵੇਂ ਕਰਨਾ ਹੈ ਨਾ, ਮਤਲਬ ਉਹ ਥੋੜਾ ਜਿਹਾ ਅਗੇਨ ਇਟ ਬਿਕਮਸ ਲੈਂਦੀ। ਬਟ PCS ਨੇ ਬੜੀ ਅੱਛੀ ਚੀਜ਼ ਕੀਤੀ ਹੈ ਕਿ ਜੇ ਕੁਐਸਚਨ ਨੰਬਰ 1 ਪੇਜ ਨੰਬਰ 1 ਤੇ 2 ਤੇ ਹੋਣਾ ਚਾਹੀਦਾ, ਤਾਂ ਪੇਜ ਨੰਬਰ 1 2 ਤੇ ਹੋਣਾ ਚਾਹੀਦਾ। ਥਰਡ ਪੇਪਰ ਉਹ ਪ੍ਰੋਵਾਈਡ ਹੀ ਨਹੀਂ ਕਰਦੇ, ਐਕਸਟਰਾ ਸ਼ੀਟ ਮਿਲਦੀ ਹੀ ਨਹੀਂ ਹੈ ਤੁਹਾਨੂੰ। ਸੋ ਇਟ ਇਜ਼ ਅਗੇਨ ਆਨਸਰ ਰਾਈਟਿੰਗ
is a prelude for you to sit in the mains exam and actually write the paper. सिमरन मैं थोड़ा जिहा इत्थे ऐड करना चाहांगा, सॉरी टू इंटरप्ट यू डियर। नहीं प्लीज। मैं थोड़ा जिहा इत्थे ऐड करना चाहांगा, पहलां भी मेन ते गल ਚੱਲਣੀ ਸੀਗੀ आंसर राइटिंग ते ਕਿਸੇ ਬੱਚੇ ਨੇ ਹੋਰ ਕੁਐਸਚਨ ਪੁੱਛ ਲਿਆ ਸੀ ਪੰਜਾਬੀ ਦੀ ਕਿਤਾਬ ਦੇ ਸੰਬੰਧ 'ਚ। ਜਿਵੇਂ ਉਹਨੇ ਗੁਰਸਿਮਰਨ ਜੀ ਨੇ ਕਿਹਾ ਨਾ ਕਿ ਜਿਹੜੀ ਆਂਸਰ ਰਾਈਟਿੰਗ ਹੈ ਉਹ ਜਾਂ ਰਾਈਟਿੰਗ ਸਕਿੱਲਸ ਕਹਿ ਲਈਏ ਉਹ ਇੱਕ ਆਰਟ ਹੈ ਤੇ ਉਹਨੂੰ ਅਸੀਂ ਇੱਕ ਪ੍ਰੈਕਟਿਸ ਦੇ ਨਾਲ ਡਿਵੈਲਪ ਕਰ ਸਕਦੇ ਆ। ਔਰ ਤੁਸੀਂ ਜਿਵੇਂ ਉਹਨੇ ਕੁਐਸਚਨ ਪੁੱਟ ਕੀਤਾ ਸੀ ਕਿਸੇ ਕੈਂਡੀਡੇਟ ਨੇ ਕਿ ਤੁਸੀਂ ਉਹਨਾਂ 21-22 ਦਿਨਾਂ 'ਚ ਜਿੰਨੇ ਵੀ ਟਾਈਮ ਸੀ 3 ਹਫ਼ਤਿਆਂ ਦਾ ਕਿਵੇਂ ਮੈਨੇਜ ਕੀਤਾ, ਬੇਸਿਕਲੀ ਉਹ ਇਹਨਾਂ ਦੀ ਪਹਿਲਾਂ ਦੀ ਚੱਲਦੀ ਹੋਈ ਪ੍ਰੈਕਟਿਸ ਸੀ। ਔਰ ਜਿਵੇਂ ਸਾਡਾ ਐਕਸਪੀਰੀਅੰਸ ਹੈਗਾ ਟੀਚਿੰਗ ਦੇ ਵਿੱਚ ਤਾਂ ਉਹਦੇ 'ਚ ਵੀ ਮੈਂ ਦੇਖਦਾ ਕਿ ਬਹੁਤ ਸਾਰੇ ਬੱਚੇ ਨੇ ਜਿਨ੍ਹਾਂ ਦੀਆਂ ਰਾਈਟਿੰਗ ਸਕਿੱਲਸ ਵਧੀਆ ਹੁੰਦੀਆਂ ਨੇ, ਉਹਨੂੰ ਥੋੜਾ ਜਿਹਾ ਕੰਮ ਕੀਤਾ ਜਾਵੇ ਤਾਂ ਉਹ ਰਿਫਾਈਨ ਹੋ ਜਾਂਦੀਆਂ, ਠੀਕ ਹੈ। ਪਰ ਹੁੰਦਾ ਕੀ ਹੈ, ਦੋ ਤਿੰਨ ਚੀਜ਼ਾਂ ਨੇ, ਦੋ ਤਿੰਨ ਬੈਡ ਹੈਬਿਟਸ ਸਾਡੀਆਂ ਹੁੰਦੀਆਂ ਨਾਲ ਉਹਦੇ, ਕਿ ਸਾਨੂੰ ਲਿਖਣ ਦੀ ਹੈਬਿਟ ਨਹੀਂ ਹੁੰਦੀ ਹੈਗੀ। ਅਸੀਂ ਪੜ੍ਹਦੇ ਬਹੁਤ ਜ਼ਿਆਦਾ, ਅਸੀਂ ਪੜ੍ਹਨ 'ਤੇ ਯਕੀਨ ਕਰਦੇ ਹਾਂ, ਪਰ ਲਿਖਣ ਦੀ ਹੈਬਿਟ ਨਹੀਂ ਹੁੰਦੀ ਬਹੁਤ ਸਾਰੇ ਐਸਪੀਰੈਂਟਸ ਨੂੰ। ਉਹ ਹੈਬਿਟ ਅਸੀਂ ਜ਼ਰੂਰ ਬਣਾਉਣੀ ਹੈ। ਤਾਂ ਉਹਦੇ ਵਾਸਤੇ ਇਹ ਹੈ ਕਿ ਤੁਸੀਂ ਲਿਖਣ ਦੀ ਕੋਸ਼ਿਸ਼ ਕਰੋ, ਡੇਲੀ ਹੁਣ ਤੋਂ ਲਿਖੋ। ਚਾਹੇ ਤੁਸੀਂ UPSC ਲਈ ਤਿਆਰੀ ਕਰ ਰਹੇ ਹੋ, ਅਗਰ ਇਫ ਯੂ ਆਰ ਪ੍ਰੀਪੇਅਰਿੰਗ ਫॉर UPSC ਪੈਰਲਲੀ ਦੈਨ ਇਟਸ ਦ ਬੈਸਟ ਟਾਈਮ। ਤਾਂ ਇਹ ਬੈਸਟ ਟਾਈਮ ਹੈਗਾ ਜਦੋਂ ਤੁਸੀਂ ਆਂਸਰ ਰਾਈਟਿੰਗ ਕਰ ਸਕਦੇ ਹੋ ਦਸੰਬਰ ਤੱਕ ਜਾਂ ਜਨਵਰੀ ਤੱਕ। ਜੇ ਤੁਸੀਂ PCS ਨੂੰ ਫੋਕਸ ਕਰ ਰਹੇ ਹੋ ਸਿਰਫ, ਤਾਂ ਵੀ ਹੁਣੇ ਹੀ ਬੈਸਟ ਟਾਈਮ ਹੈ। ਕਿਉਂਕਿ ਦੇਖੋ ਪਿਛਲੀ ਵਾਰ PPSC ਨੇ ਸਿਰਫ 3 ਹਫ਼ਤੇ ਦਾ ਟਾਈਮ ਦਿੱਤਾ ਸੀ ਤੇ ਉਹ ਜ਼ਿਆਦਾ ਟਾਈਮ ਇਸ ਵਾਰੀ ਵੀ ਦੇ ਦਿੱਤਾ, ਆਪਾਂ ਇਹ ਵੀ ਐਕਸਪੈਕਟ ਨਹੀਂ ਕਰ ਸਕਦੇ। ਤਾਂ ਹੁਣੇ ਤੋਂ ਹੀ ਲਿਖਣ ਦੀ ਆਦਤ ਜ਼ਰੂਰ ਪਾਓ। ਡੇਲੀ ਜੋ ਵੀ ਪੜ੍ਹ ਰਹੇ ਹੋ ਉਹਨੂੰ ਲਿਖੋ, ਜ਼ਿਆਦਾ ਤੋਂ ਜ਼ਿਆਦਾ ਲਿਖੋ। ਕਿਉਂਕਿ ਦੇਖੋ ਤੁਸੀਂ ਉੱਥੇ ਆਪਣੇ ਆਪ ਨੂੰ, ਆਪਣੀ ਇਨਫੋਰਮੇਸ਼ਨ ਨੂੰ ਕਿਵੇਂ ਆਰਗੇਨਾਈਜ਼ ਕਰੇ ਆਉਣੇ ਹੋ, ਕਿਵੇਂ ਪ੍ਰੈਜ਼ੈਂਟ ਕਰੇ ਆਉਣੇ ਹੋ, ਉਹੀ ਤੁਹਾਡੀ ਲਾਸਟ ਚੀਜ਼ ਹੈਗੀ ਹੈ ਜਿਹਨੇ ਤੁਹਾਨੂੰ ਸਕੋਰ ਦਿਵਾਉਣਾ। ਤਾਂ ਲਿਖਣ ਦੀ ਜਿਹੜੀ ਆਦਤ ਹੈ ਉਹਨੂੰ ਪਾਓ। ਜੇ ਆਪਾਂ ਉਹ ਆਦਤ ਬਣਾ ਲਾਂਗੇ ਤਾਂ ਜਿਹੜਾ ਤੁਹਾਡੇ ਸਕਿੱਲਸ ਨੇ ਉਹ ਵੀ ਰਿਫਾਈਨ ਹੁੰਦੀਆਂ ਜਾਣਗੀਆਂ। ਸੋ ਦੈਟਸ ਇਟ। ਸਰ ਇਹਦੇ ਵਿੱਚ ਨਾ ਆਈ ਹੈਵ, ਹਾਂਜੀ ਯੈਸ ਮੈਮ ਪਲੀਜ਼ ਕੰਟੀਨਿਊ। ਇਹਦੇ ਵਿੱਚ ਨਾ ਮੈਂ ਆਪਣਾ ਥੋੜਾ ਜਿਹਾ ਆਪਣੇ ਪ੍ਰੀਵੀਅਸ ਈਅਰ ਜਿਹੜੇ ਲਿਖੇ ਸੀਗੇ ਆਪਣਾ UPSC ਦੇ ਟਾਈਮ ਤੇ PCS ਦੇ ਟਾਈਮ ਤੇ ਥੋੜਾ ਜਿਹਾ ਕੁਐਸਚਨਸ ਵਗੈਰਾ ਕੱਢੇ ਸੀਗੇ। ਸੋ ਮੈਂ ਇੱਕ ਚੈਟ ਬਾਕਸ ਦੇ ਵਿੱਚ ਪਾ ਕੇ ਦਿਖਾਈ ਦਿੰਦੀ ਹਾਂ ਕਿ ਦਿਸ ਇਜ਼ ਹਾਊ ਆਈ ਯੂਜ਼ ਟੂ ਰਾਈਟ ਮਾਈ ਆਂਸਰਸ। जी डेफिनेटली। So I guess all of you can open your chat box and you can see कि जिਵੇਂ ਇਹ question ਆਇਆ ਹੋਇਆ, I would always make sure कि I am able to write a good introduction, ਇੱਕ diagram ਵਿੱਚ add ਹੋ ਜੇ, bullet points add ਹੋ ਜਾਣ ਤੇ it is well structured and conclusion ਹੋਵੇ। So a well structured answer will help you to fetch very good marks in your question. So ਇਹਦੇ ਵਿੱਚ ਤੁਸੀਂ ਦੇਖੋ ਮੈਂ question ਜਦੋਂ ਪੜਿਆ ਉਦੋਂ ਮੈਂ ਪਹਿਲਾਂ ਕੀ ਪੁਆਇੰਟਸ ਅੰਡਰਲਾਈਨ ਕਰ ਲਓ। ਉਸ ਤੋਂ ਬਾਅਦ ਵਿੱਚ 2 ਆਸਪੈਕਟ ਸੀਗੇ ਇਸ ਕੁਐਸਚਨ ਦੇ। ਪਹਿਲਾਂ ਤਾਂ ਤੁਸੀਂ ਦੱਸਣਾ ਹੈ ਕਿ ਇਬਰਾਹਿਮ ਅਕॉर्ड ਹੈ ਕੀ। ਉਹਦੇ ਵਿੱਚ ਮੈਨੂੰ ਯਾਦ ਆ ਗਿਆ ਸੀ ਕਿ ਇਹਦੇ ਵਿੱਚ ਡਿਫਰੈਂਟ ਫੀਚਰਸ ਨੇ, ਉਹ ਵੀ ਮੈਂ ਐਡ ਕਰ ਦਿੱਤੇ ਵੀ ਇਹਦੇ ਵਿੱਚ ਕੀ ਹੋਸਟ ਕੀ ਪੈਕੇਜ ਦੇ ਵਿੱਚ ਕੀ ਹੈ। ਉਸ ਤੋਂ ਬਾਅਦ ਵਿੱਚ ਇੰਪਲੀਕੇਸ਼ਨ ਉਹਨਾਂ ਨੇ ਪੁੱਛੀਆਂ ਹੋਈਆਂ ਨੇ। 10 ਮਾਰਕਰ ਕੁਐਸਚਨ ਹੈ, 150 ਵਰਡ ਦਾ ਆਂਸਰ ਹੈ। ਤੁਸੀਂ 4-5 ਇੰਪਲੀਕੇਸ਼ਨਸ ਲਿਖ ਦੋਗੇ, ਇਟ ਵਿਲ ਹੈਲਪ ਯੂ। ਔਨ ਦ ਨੈਕਸਟ ਪੇਜ ਯੂ ਕੈਨ ਸੀ ਕਿ ਮੈਂ ਟ੍ਰਾਈਲੇਟਰਲ ਕੋਆਪਰੇਸ਼ਨ ਦਾ ਵੀ ਇੱਕ ਚਾਰਟ ਬਣਾ ਦਿੱਤਾ ਹੈ। ਸੋ ਮਤਲਬ ਇੱਕ ਵਾਰੀ ਦੁਬਾਰਾ ਸ਼ੇਅਰ ਕਰਿਓ, ਸ਼ੋ ਨਹੀਂ ਹੋ ਰਿਹਾ ਤੁਹਾਡਾ PDF ਫਾਈਲ ਵਿੱਚ ਚੈਟ ਬਾਕਸ ਦੇ ਵਿੱਚ। ਇੱਕ ਵਾਰੀ ਦੁਬਾਰਾ ਸ਼ੇਅਰ ਕਰਿਓ ਮੇਰੇ ਵੱਲੋਂ ਤਾਂ ਇਟ ਹੈਜ਼ ਬੀਨ ਸੈਂਡ। ਇੱਕ ਵਾਰ ਦੁਬਾਰਾ ਫਿਰ ਤੋਂ ਸ਼ੇਅਰ ਕਰ ਦੇਣਾ ਸਰ। ਹਾਂਜੀ देखिए ਹੁਣ ਆਇਆ ਸਰ ਚੈਟ ਬਾਕਸ ਮੈਨੂੰ ਵੀ ਨਹੀਂ ਸ਼ੋ ਹੋ ਰਿਹਾ। ਓਕੇ Ma'am, kindly share this on Telegram channel, please. I'll share the pictures on Telegram. All of you can open your Telegram channel. Ma'am, regarding when you're saying that you made the bullet points or you made the maps, did you have some prior practice or the notes for the same? No, I made it on my own. So मैं तुम ਦੱਸਦੀ ਹਾਂ ਕਿ ਮੇਰੇ ਨਾ ਆਪਣਾ quality ਦੇ ਜਿਹੜੇ notes ਨੇ they have been made from the Lakshmikant only and they are 20 pager notes. 20 page ਦੇ ਵਿੱਚ ਮੈਂ ਸਾਰੀ quality ਜਿਹੜੀ ਹੈ table ਬਣਾ ਕੇ, for example if there is a comparison ਕਰਨਾ ਹੈ ਨਾ president ਦਾ,
ਗਵਰਨਰ ਦਾ, ਉਹ ਇੱਕ ਪੇਜ ਤੇ ਬਣਾਏ ਹੋਏ ਨੇ, ਸੈਂਟਰ 'ਚ ਲਾਈਨ ਡਰਾ ਕੀਤੀ ਹੋਈ ਹੈ, ਪ੍ਰੈਜ਼ੀਡੈਂਟ ਐਂਡ ਦੈਨ ਗਵਰਨਰ। If I have it right now, then I'll show you also in between. ਮੈਮ ਤੁਹਾਡੇ ਟੈਲੀਗ੍ਰਾਮ ਦਾ ਨਾਮ ਕੀ ਹੈਗਾ? I'll just WhatsApp. Can someone just send it on chat box, the name for me, Yes, or link share कर दो. Good evening, ma'am. Good evening. ਮੈਮ ਮੇਰਾ ਇੱਕ ਕੁਐਸਚਨ ਸੀ ਮੈਮ, ਜਿਹੜੇ ਡਾਇਨਾਮਿਕ ਕੁਐਸਚਨਸ ਆਉਂਦੇ ਪੇਪਰ ਦੇ ਵਿੱਚ ਉਹਨਾਂ ਨੂੰ ਟੈਕਲ ਕਿੱਦਾਂ ਕਰਨਾ? ਜਿਹੜੇ ਡਾਇਨਾਮਿਕ ਕੁਐਸਚਨ ਹੁੰਦੇ ਨੇ ਨਾ, ਉਹ ਮੋਰ ਔਰ ਲੈਸ ਪਾਸਟ 6 ਜਾਂ 7 ਮੰਥਸ ਦੇ ਕਰੰਟ ਅਫੇਅਰਸ ਹੀ ਹੁੰਦੇ ਆ, ਜਾਂ ਫਿਰ ਉਹਨਾਂ ਦੇ ਵਿੱਚ ਕਿਸੇ ਸਟੈਟਿਕ ਕੁਐਸਚਨ ਦੇ ਨਾਲ ਕੋਈ ਰਿਲੇਸ਼ਨ ਹੁੰਦਾ ਹੈ। If you open your Telegram channel and you see the question paper that the answer that I have written, I have shared, ਉਹਦੇ ਵਿੱਚ ਉਹਨਾਂ ਨੇ ਅਬਰਾਹਮ ਅਕॉर्ड ਪਾਇਆ ਹੋਇਆ। ਉਸ ਟਾਈਮ ਤੇ ਅਬਰਾਹਮ ਅਕॉर्ड was in news because India was pressing hard for it. So I have written, ਕਿਉਂਕਿ ਥਿਊਰੀ ਮੈਂ ਕਿਤੇ ਪੜ੍ਹੀ ਹੋਈ ਸੀਗੀ, ਮੈਂ ਲਿਖਿਆ ਹੋਇਆ ਹੈ। ਉਸ ਤੋਂ ਬਾਅਦ ਵਿੱਚ ਇੰਪਲੀਕੇਸ਼ਨਸ ਪੁੱਛੀਆਂ ਨੇ, ਸੋ ਇੰਪਲੀਕੇਸ਼ਨਸ ਯੂ ਰਾਈਟ ਅਗੇਨ। ਮੈਂ ਤੁਹਾਨੂੰ ਤਾਂ ਹੀ ਕਹਿ ਰਹੀ ਹਾਂ ਕਿ ਪੁਰਾਣੇ 6 ਮੰਥਸ ਦੇ ਜਿਹੜੇ ਕਰੰਟ ਅਫੇਅਰਸ ਨੇ, ਜੇ ਤੁਸੀਂ ਉਹਨੂੰ ਬਾਈ ਹਾਰਟ ਪ੍ਰੋਪਰਲੀ ਅੰਡਰਸਟੈਂਡ ਕਰਕੇ ਇੱਕ ਕਨਸੈਪਟ ਡਿਵੈਲਪ ਕਰੋਗੇ, ਇੱਕ ਆਪਣੀ ਅੰਡਰਸਟੈਂਡਿੰਗ ਡਿਵੈਲਪ ਕਰੋਗੇ, ਤੁਸੀਂ ਕਿਸੇ ਵੀ ਤਰ੍ਹਾਂ ਦਾ ਕੁਐਸਚਨ ਟੈਕਲ ਕਰ ਸਕਦੇ ਹੋ। ਇਸ ਤੋਂ ਇਲਾਵਾ ਦੂਸਰੀ ਚੀਜ਼, ਮੈਂਟਲੀ ਇਸ ਚੀਜ਼ ਲਈ ਰੈਡੀ ਹੋ ਕੇ ਜਾਇਓ ਕਿ ਪੇਪਰ ਦੇ ਵਿੱਚ 1 ਜਾਂ 2 ਕੁਐਸਚਨ ਏਦਾਂ ਦੇ ਜ਼ਰੂਰ ਹੋਣਗੇ ਜੋ ਕਿਸੇ ਨੂੰ ਵੀ ਨਹੀਂ ਆਉਂਦੇ ਹੋਣਗੇ। ਤੇ in actual services also, when you will get selected, you will experience this thing ਕਿ ਜੇ ਤੁਹਾਡੇ ਕੋਲ ਦਿਨ ਦੇ ਵਿੱਚ 10 ਕੰਮ ਆ ਰਹੇ ਨੇ, 4 ਕੰਮ ਏਦਾਂ ਦੇ ਹੋਣਗੇ ਜਿਨ੍ਹਾਂ ਬਾਰੇ ਤੁਹਾਨੂੰ ਕੋਈ ਆਈਡੀਆ ਨਹੀਂ ਹੋਏਗਾ। So you just take it as a drill ਕਿ UPSC or PCS is preparing you for that thing. Okay, thank you, ma'am. ਮੈਮ ਲਿੰਕ ਸ਼ੇਅਰ ਕਰ ਦਿਓ ਆਪਣਾ ਟੈਲੀਗ੍ਰਾਮ ਦਾ। I guess it has been shared. Please check this chat box. Excuse me, ma'am. हाँ जी। हाँ जी मैम। मैं अपनी रिसेंटली अपनी 12th क्लास कंप्लीट की है एंड मेरा फर्स्ट ईयर है यूपीएससी प्रिपरेशन का। ਤੇ ਮੈਂ ਤੁਹਾਨੂੰ ਪੁੱਛਣਾ ਚਾਹੁੰਦੀ ਹਾਂ ਕਿ ਮੈਨੂੰ ਹੁਣੇ ਤੋਂ ਜਿਹੜੀ ਆਨਸਰ ਰਾਈਟਿੰਗ ਪ੍ਰੈਕਟਿਸ ਕਰਨੀ ਚਾਹੀਦੀ ਹੈ, ਲਾਈਕ ਹੁਣੇ ਤੋਂ ਮੇਰੇ 3 ਸਾਲ ਪਏ ਆ। ਇਹਦੇ ਵਿੱਚ have you ਮਤਲਬ been able to read the GS portion? ਤੁਸੀਂ ਰੀਡ ਕੀਤਾ ਹੈ GS portion ਪਹਿਲਾਂ, or you have made the notes? ਨਹੀਂ ਮੈਂ ਆਪਣੀ ਲਾਈਕ ਰੀਸੈਂਟਲੀ ਹਜੇ ਐਨਸੀਆਰਟੀਜ਼ ਪੜ੍ਹ ਰਹੀ ਹਾਂ ਨਾ, ਮੈਂ ਹਜੇ ਹਿਸਟਰੀ ਦੀ ਐਨਸੀਆਰਟੀਜ਼ ਪੜ੍ਹ ਰਹੀ ਹਾਂ। ਮੈਂ ਉਸ ਅਕੋਰਡਿੰਗ ਜਿਵੇਂ ਕੋਈ ਚੈਪਟਰ ਪੜ੍ਹਦੀ ਹਾਂ ਆਪਣਾ, ਉਦੋਂ ਬਾਅਦ ਚ ਮੈਨੂੰ ਕੋਈ ਆਨਸਰ ਰਾਈਟਿੰਗ ਕੋਈ ਕੁਐਸਚਨ ਜਿਵੇਂ ਹੁੰਦੇ ਐਨਸੀਆਰਟੀ ਦੇ ਵਿੱਚ ਕੁਐਸਚਨ ਦਿੱਤੇ ਹੁੰਦੇ ਆ, ਮੈਨੂੰ ਉਹ ਰਾਈਟ ਕਰਨੇ ਚਾਹੀਦੇ ਨਾਲ ਨਾਲ। ਮੀਨਸ ਮੈਨੂੰ ਆਨਸਰ ਰਾਈਟਿੰਗ if you can, if you have time, then why not? It is very useful and good exercise. Okay ma'am. Okay, thank you ma'am. ਹਾਂਜੀ, any other query? So ਮੈਮ ਤੁਸੀਂ ਹਾਂਜੀ ਇੱਕ ਮਿੰਟ ਮੈਮ ਤੁਸੀਂ ਕੀ ਕਹਿ ਰਹੇ ਸੀਗੇ? ਆਪਣਾ ਆਨਸਰ ਤਾਂ ਕੁਝ ਦੱਸਣ ਲੱਗੇ ਸੀ ਕਿ ਮੈਮ ਜਿਹੜੀ ਤੁਸੀਂ ਉੱਥੇ ਸ਼ੇਅਰ ਕੀਤੀ ਹੈ ਕਿਸ ਤਰ੍ਹਾਂ ਆਨਸਰ ਲਿਖਣੇ ਚਾਹੀਦੇ ਆ। ਨਹੀਂ ਮੈਂ ਇਟ ਇਜ਼ ਨਾਟ ਫੂਲ ਪ੍ਰੂਫ ਕਿ ਤੁਸੀਂ ਐਵੇਂ ਹੀ ਆਨਸਰ ਲਿਖੋ। ਮੈਂ ਸਿਰਫ ਤੁਹਾਨੂੰ ਦੱਸ ਰਹੀ ਹਾਂ ਕਿ ਆਈ ਵਾਜ਼ ਏਬਲ ਟੂ, ਮੈਂ ਇੱਕ ਆਪਣਾ ਆਨਸਰ ਦੇਖ ਰਹੀ ਸੀਗੀ ਕੱਲ ਬੈਠੀ ਹੋਈ, ਤੇ ਆਈ ਵਾਜ਼ ਏਬਲ ਟੂ ਸੀ ਕਿ ਇਹਦੇ ਵਿੱਚ ਜੋ ਮੈਂ ਚੀਜ਼ਾਂ ਲਿਖੀਆਂ ਹੋਈਆਂ ਨੇ, ਸੋ ਇਹ ਮੈਂ ਮੌਕੇ ਤੇ ਯਾਦ ਕਿਵੇਂ ਕੀਤਾ, ਕਿਉਂਕਿ ਇਹ ਮੈਂ ਕਰੰਟ ਅਫੇਅਰਸ ਪੜ੍ਹੇ ਹੋਏ ਸੀਗੇ। ਕਰੰਟ ਅਫੇਅਰਸ ਤੋਂ ਬਾਅਦ ਵਿੱਚ ਫਿਰ ਮੇਰੇ ਯਾਦ ਆਇਆ ਕਿ ਹਾਂਜੀ ਜੇ ਅਬਰਾਹਮ ਅਕॉर्ड ਹੈ, ਇਹ ਹੈ ਕਿ it is brokered between 2 countries, that is UAE and Israel, ਤੇ ਇਹਦੇ ਫੀਚਰਸ ਕੀ ਨੇ। ਉਸ ਤੋਂ ਬਾਅਦ ਇਹਨਾਂ ਨੇ ਇਹਦੀਆਂ ਇੰਪਲੀਕੇਸ਼ਨਸ ਪੁੱਛੀਆਂ ਨੇ ਔਨ ਇੰਡੀਆ। every question that you will face will be related to somewhere to India. ਸੋ ਜਦੋਂ ਤੁਸੀਂ ਟੌਪਿਕ ਵੀ ਤਿਆਰ ਕਰਨਾ, ਉਦੋਂ ਵੀ ਤੁਸੀਂ ਇਸ ਹਿਸਾਬ ਦੇ ਨਾਲ ਟੌਪਿਕ ਤਿਆਰ ਕਰਨਾ ਹੈ ਕਿ ਜੇ ਇਹ ਚੀਜ਼ ਹੋ ਰਹੀ ਹੈ, ਫੋਰ ਐਗਜ਼ਾਮਪਲ ਅੱਜ ਦੀ ਟ੍ਰਿਬਿਊਨ ਤੁਸੀਂ ਪੜ੍ਹੀ ਹੋਏਗੀ, ਉਹਦੇ ਵਿੱਚ ਚਾਈਨਾ ਦੀ ਸਾਈਬਰ ਪਾਲਿਸੀ ਦੇ ਉੱਤੇ ਆਰਟੀਕਲ ਆਇਆ ਹੋਇਆ। Immediately after I finished the article, I was able to relate it to India. That is important. So ਜਦੋਂ ਤੁਸੀਂ ਇਹ ਦੋਨੇ ਐਕਸਰਸਾਈਜ਼ਸ ਕਰਦੇ ਰਹੋਗੇ ਤਾਂ you will be able to tackle the questions ਜਿਹੜੇ ਕਿ ਕਰੰਟ ਅਫੇਅਰਸ ਓਰੀਐਂਟਡ ਹੁੰਦੇ ਨੇ, ਜਿਹੜੇ sometimes out of the box questions ਆਪਾਂ ਜਿਨ੍ਹਾਂ ਨੂੰ ਕਹਿ ਸਕਦੇ ਹਾਂ। ਬਟ ਤੁਸੀਂ ਇੱਕ ਚੀਜ਼ be very sure of it, ਜੇ ਤੁਸੀਂ ਸਾਰੀਆਂ ਚੀਜ਼ਾਂ ਬੜੀ ਥਰੋਲੀ ਪੜ੍ਹੀਆਂ ਹੋਣਗੀਆਂ ਤੇ ਤੁਹਾਨੂੰ ਕਿਸੇ ਵੀ ਤਰ੍ਹਾਂ ਦਾ ਕੁਐਸਚਨ ਟੈਕਲ ਕਰਨ 'ਚ ਦਿੱਕਤ ਨਹੀਂ ਆਏਗੀ। ਹਾਂ ਥੋੜਾ ਜਿਹਾ ਮਟੀਰੀਅਲ ਘੱਟ ਪੈ ਸਕਦਾ,
ਥੋੜਾ ਜਿਹਾ ਆਪਣਾ ਅੰਡਰਸਟੈਂਡਿੰਗ ਜਾਂ ਕੁਝ ਰੀਕਾਲ ਕਰਨ ਦੇ ਵਿੱਚ ਪ੍ਰੋਬਲਮ ਆ ਸਕਦੀ ਹੈ, ਬਟ ਯੂ ਵਿਲ ਬੀ ਏਬਲ ਟੂ ਰਾਈਟ ਸਮ ਔਰ ਅਦਰ ਥਿੰਗ ਡੈਫੀਨੇਟਲੀ। ਥੈਂਕ ਯੂ ਮੈਮ। ਓਕੇ ਜੀ। ਇਸ ਤੋਂ ਇਲਾਵਾ ਮੈਂ ਥੋੜੀਆਂ ਜਿਹੀਆਂ ਚੀਜ਼ਾਂ ਆਪਾਂ ਐਂਡ ਦੇ ਵਿੱਚ ਇੱਕ ਵਾਰ ਮੈਂ ਕਨਕਲੂਡ ਕਰਨਾ ਚਾਹਾਂਗੀ ਜੋ ਥੋੜੀਆਂ ਜਿਹੀਆਂ ਰਹਿ ਗਈਆਂ ਨੇ। ਉਹਦੇ ਵਿੱਚ ਸਭ ਤੋਂ ਪਹਿਲਾਂ ਤਾਂ ਆਈ ਵਿਲ ਲਾਈਕ ਟੂ ਸਟਾਰਟ ਕਿ ਤੁਸੀਂ ਆਪਣੀ ਟਾਈਮ ਮੈਨੇਜਮੈਂਟ ਜਿਹੜੀ ਹੈ ਉਹਨੂੰ ਤੁਸੀਂ ਸਟ੍ਰਿਕਟਲੀ ਐਂਡ ਰਿਲੀਜੀਅਸਲੀ ਫੋਲੋ ਕਰੋ। ਇਹਦੇ ਵਿੱਚ ਸਭ ਤੋਂ ਇੰਪੋਰਟੈਂਟ ਚੀਜ਼ ਹੈ ਕਿ ਤੁਸੀਂ ਸ਼ਡਿਊਲ ਬਣਾਓ, ਸ਼ਡਿਊਲ ਨੂੰ ਸਟਿਕ ਕਰੋ। ਜਸਟ ਡੋਂਟ ਵੇਟ ਫॉर ਐਨੀ ਥਿੰਗ ਕਿ ਕੋਈ ਨੋਟੀਫਿਕੇਸ਼ਨ ਆ ਜਾਏਗੀ, ਆਪਾਂ ਉਦੋਂ ਨੇੜੇ ਜਾ ਕੇ ਜਾਂ ਨੋਟੀਫਿਕੇਸ਼ਨ ਜਦੋਂ ਆ ਜਾਏਗੀ ਉਦੋਂ ਹੀ ਤਿਆਰੀ ਸ਼ੁਰੂ ਕਰਾਂਗੇ। ਲੈਟ ਮੀ ਟੈਲ ਯੂ, ਜਦੋਂ ਨੋਟੀਫਿਕੇਸ਼ਨ ਆਉਂਦੀ ਹੈ ਤੇ ਪੇਪਰ ਦੇ ਵਿੱਚ ਹਾਰਡਲੀ 1 ਮਹੀਨਾ ਹੁੰਦਾ ਹੈ। ਐਂਡ ਇਟ ਹੈਜ਼ ਬੀਨ ਅ ਟ੍ਰੈਂਡ in PCS, it has been a trend. It is not like UPSC ਕਿ ਜਿੱਥੇ ਸਾਈਕਲ ਡਿਫਾਈਨਡ ਹੁੰਦਾ ਹੈ। It has been a trend ਕਿ PCS ਦੀ ਨੋਟੀਫਿਕੇਸ਼ਨ ਆਉਂਦੀ ਹੈ ਤੇ 1 ਮਹੀਨੇ ਬਾਅਦ ਪੇਪਰ ਹੋ ਜਾਂਦਾ ਹੈ। ਪ੍ਰੀਲਿਮਸ ਦਾ ਰਿਜ਼ਲਟ ਆਉਂਦਾ ਤੇ 2 ਹਫ਼ਤਿਆਂ ਬਾਅਦ ਮੇਨਸ ਹੋ ਜਾਂਦਾ ਹੈ। ਮੇਨਸ ਦਾ ਰਿਜ਼ਲਟ ਆਉਂਦਾ ਤੇ ਹਫ਼ਤੇ ਬਾਅਦ ਇੰਟਰਵਿਊ ਹੋ ਜਾਂਦੀ ਹੈ। So don't wait for a formal thing to happen. If you really want to do it, if you have that thing in you that you want to clear this exam, then it is no time is right. The right time is now only. You should start now and itself today. So make a schedule, stick to the sources, and just make notes and revise and revise and revise. Answer writing karo. ਜਿਹੜੀ ਚੀਜ਼ ਨਹੀਂ ਆਪ ਸਮਝ ਲੱਗਦੀ ਉਹਨੂੰ Google, use Google or use YouTube. It is very important and it is very easy these days ਕਿ ਤੁਸੀਂ ਕੋਈ ਵੀ topic ਪਾਓ Google ਤੇ and then type UPSC, you will be able to see history, geography, everything of that answer. Second thing that I have already told you ਕਿ ਤੁਸੀਂ ਜਿਹੜੀ ਮੇਨਸ ਦੀ ਬੁੱਕ ਲਿਸਟ ਹੈ, ਉਸ ਤੋਂ ਇਲਾਵਾ ਆਨਸਰ ਰਾਈਟਿੰਗ ਹੈ, ਨੋਟ ਮੇਕਿੰਗ ਹੈ, ਤੇ ਜੋ ਸਾਡੇ ਕੋਲ ਨਿਊਜ਼ਪੇਪਰ ਰਾਈਟਿੰਗ ਹੈ ਉਹਦੇ ਵਾਸਤੇ ਆਈ ਵਿਲ ਮੇਕ ਸੈਪਰੇਟ ਵੀਡੀਓਜ਼ ਬਿਕੋਜ਼ ਉਹ ਇੱਕ ਇਟਸੈਲਫ ਦੇ ਵਿੱਚ ਇੱਕ ਬੜੀ ਇੰਪੋਰਟੈਂਟ ਡਿਸਕਸ਼ਨ ਹੈ। ਜਾਂ ਫਿਰ ਅਸੀਂ ਏਦਾਂ ਕਰ ਸਕਦੇ ਹਾਂ ਕਿ ਇੱਕ ਟੌਪਿਕ ਨੂੰ ਲੈ ਕੇ ਉਸ ਸਪੈਸੀਫਿਕ ਡਿਸਕਸ਼ਨ ਰੱਖ ਸਕਦੇ ਹਾਂ। ਜੇ ਫॉर ਐਗਜ਼ਾਮਪਲ ਵੀ ਕੈਨ ਮੇਕ ਅ ਵੀਡੀਓ, ਉਸ ਤੋਂ ਬਾਅਦ ਵੀ ਕੈਨ have a discussion on the means book list ਦੇ ਉੱਤੇ। Similarly, note making ਦੇ ਉੱਤੇ ਇੱਕ ਵੀਡੀਓ ਬਣਾ ਕੇ we can have a discussion on that, what problems are you facing. So this is another point from my side. ਹਾਂਜੀ it's a small request ma'am, जैसे ਹਾਂਜੀ Manak, you were saying something. yes ਹਾਂਜੀ ਹਾਂਜੀ please go ahead. Please go ahead. I am not able to hear yes you. ma'am am I audible ma'am? ਹਾਂਜੀ ਹਾਂਜੀ you are. yes ma'am ਜਿਵੇਂ ਇਸ ਵਾਰੀ ਐਸੇ ਆਏ ਸੀਗੇ they were very dicey to some extent PCS ਦੇ ਵਿੱਚ ਮੈਂ ਕਿਤੇ ਨਾ ਕਿਤੇ ਮਤਲਬ what I felt was ਕਿ ਮਾਈਂਡ ਦੇ ਵਿੱਚ ਨਾ ਬਹੁਤ ਸਾਰੇ ਥਾਟ ਸੀਗੇ ਬਟ ਉਹ ਕੰਪਾਈਲ ਹੋ ਕੇ ਇੱਕ ਆਨਸਰ ਦੇ ਵਿੱਚ ਨਹੀਂ ਆ ਪਾਏ, ਮਤਲਬ ਇੱਕ ਐਸੇ ਦੇ ਵਿੱਚ ਨਹੀਂ ਆ ਪਾਏ। ਤੁਸੀਂ ਪਲੀਜ਼ ਉਸ ਦੇ ਉੱਪਰ ਵੀ ਥੋੜੀ ਗਾਈਡੈਂਸ ਪਾਓਗੇ? That must be because you must have not done enough practice. Definitely ma'am, वो points are here. हाँ so ਇਹ ਐਸੇ ਟੌਪਿਕ ਸੀਗੇ, ਮੈਂ 3 ਐਸੇ ਕੀਤੇ ਸੀਗੇ। ਫਰਸਟ ਐਸੇ ਮੈਂ ਕੀਤਾ ਸੀ ਪੈਂਡੇਮਿਕ ਟਾਈਮਸ ਤੇ experiment with different models of technology and sociality. Agrarian crisis in Punjab, ਦੇਖੋ ਕਿੰਨਾ ਸਟ੍ਰੇਟ ਫਾਰਵਰਡ ਐਸੇ ਹੈ, ਤੁਹਾਡੇ ਕੋਲ ਕਿੰਨੀਆਂ ਚੀਜ਼ਾਂ ਆ ਜਾਂਦੀਆਂ ਨੇ ਦੇਖਣ ਨੂੰ। Similarly, ethics and politics of environment, again very current and very hot topic on environment and related issues. So these were very straightforward essays. ਕੋਈ ਵੀ ਐਸੇ ਲਿਖਣ ਤੋਂ ਪਹਿਲਾਂ ਨਾ 3 ਜਾਂ 4 ਮਿੰਟ ਨਾ ਕੁਐਸਚਨ ਪੇਪਰ ਉੱਤੇ ਸਟੇਬਲ ਕਰੋ। ਸਟਾਰਟ ਦੇ ਵਿੱਚ ਕੀ ਲਿਖੋਗੇ, ਤੁਹਾਡੇ ਜੋ ਵੀ ਇਮੀਡੀਏਟਲੀ ਦਿਮਾਗ ਦੇ ਵਿੱਚ ਆ ਰਿਹਾ ਹੈ, ਤੁਹਾਨੂੰ ਆਪਣੇ ਦਿਮਾਗ ਨੂੰ ਏਦਾਂ ਟ੍ਰੇਨ ਕਰਨਾ ਪਏਗਾ ਕਿ ਤੁਹਾਨੂੰ ਇੱਕ ਪੁਆਇੰਟ ਤੇ ਬਹੁਤ ਸਾਰੀ ਇਨਫੋਰਮੇਸ਼ਨ ਯਾਦ ਆ ਰਹੀ ਹੈ। ਉਹ ਜਦੋਂ ਯਾਦ ਆ ਰਹੀ ਹੈ ਉਦੋਂ ਕੰਪਲੀਟਲੀ ਜਸਟ ਸਟਾਰਟ ਰਾਈਟਿੰਗ ਇਟ, ਜੋ ਵੀ ਥਾਟਸ ਆ ਰਹੇ ਨੇ, ਜੋ ਡਾਟਾ ਆ ਰਿਹਾ, ਜੋ ਪੁਆਇੰਟਸ ਆ ਰਹੇ, ਉਹਨੂੰ ਪੁਆਇੰਟ ਫਾਰਮੈਟ ਦੇ ਵਿੱਚ ਲਿਖ ਲਓ ਤਾਂ ਕਿ ਜਦੋਂ ਤੁਸੀਂ ਉਹਨੂੰ ਲਿਖ ਰਹੇ ਹੋਵੋ ਉਦੋਂ ਤੁਹਾਨੂੰ ਯਾਦ ਨਾ ਕਰਨਾ ਪਵੇ। ਸੋ ਮੈਂ ਏਦਾਂ ਹੀ ਕਰਦੀ ਹੁੰਦੀ ਸੀ। ਆਈ ਵੁੱਡ ਆਲਵੇਜ਼ ਫਰਸਟ ਸੀ ਦ ਟੌਪਿਕ ਤੇ ਮੈਂ ਚੂਜ਼ ਕਰਦੀ ਸੀ ਜੇ ਮੈਂ ਇਸ ਟੌਪਿਕ ਤੇ ਲਿਖਣਾ, ਫਿਰ ਆਈ ਵੁੱਡ ਜਸਟ go into my mind, take 2-3 minutes and I would jot down the points ਵੀ ਹਾਂਜੀ ਮੈਂ 10 ਪੁਆਇੰਟ ਲਿਖ ਲੈਂਦੀ ਹੁੰਦੀ ਸੀ। 10 ਪੁਆਇੰਟ, ਕਈ ਵਾਰ 10 ਪੁਆਇੰਟ ਲਿਖਦੇ ਲਿਖਦੇ ਵੀ 3-4 ਪੁਆਇੰਟ ਹੋਰ ਯਾਦ ਆ ਜਾਂਦੇ ਹੁੰਦੇ ਨੇ। So it is very important that you have practice on it. Practice essays. Essays the practice is very important. Read essays. Read essays of the previous toppers of UPSC. ਉਹਨਾਂ ਦੇ ਬਹੁਤ easily available ਨੇ on internet. You can read it.
You can see how they write, and then you can make your own style of essay writing. Right. Thank you so much. Hanji, there was another query, I guess. So this is all from my side. Sir, if you can please conclude, and then I will just give my final words. Yes, Gursim, बहुत ਵਧੀਆ ਸੈਸ਼ਨ ਸੀ, ਬਹੁਤ ਵਧੀਆ ਤੁਸੀਂ ਆਪਣੇ ਵੱਲੋਂ ਵੈਲਿਊਏਬਲ ਇਨਪੁਟਸ ਦਿੱਤੀਆਂ ਤੇ ਬਹੁਤ ਸਾਰੀਆਂ ਇਨਕੁਆਇਰੀਜ਼ ਮੈਂ ਵੇਖ ਰਿਹਾ ਸੀ, ਬਹੁਤ ਸਾਰੇ ਕੁਐਸਚਨਸ ਨੇ ਜਿਹੜੇ ਕਿ ਅਜੇ ਰਹਿ ਗਏ ਜਿਨ੍ਹਾਂ ਨੂੰ ਐਡਰੈਸ ਕਰਨਾ, ਔਰ ਉਹਨਾਂ ਦੇ ਵਿੱਚੋਂ ਮੋਸਟਲੀ ਜਿਹੜੇ ਆ ਤੁਸੀਂ ਵੀ ਵੇਖੇ ਹੋਣਗੇ, ਉਹ ਨੈਕਸਟ ਜਿਹੜੀਆਂ ਤੁਸੀਂ ਵੀਡੀਓਜ਼ ਬਣਾਉਣੀਆਂ ਹੈਗੀਆਂ ਮੇਨ ਦੇ ਸੰਬੰਧ ਦੇ ਵਿੱਚ ਉਹਨਾਂ ਨੇ ਕਵਰ ਹੋਈ ਜਾਣਾ, ਕਿਉਂਕਿ ਜ਼ਿਆਦਾਤਰ ਮੇਨ ਦੇ ਸੰਬੰਧ ਦੇ ਵਿੱਚ ਸੀ। ਤੇ ਇੱਕ ਕੁਐਸਚਨ ਕਿਸੇ ਪਾਰਟਿਸਪੈਂਟ ਨੇ ਪੁੱਛਿਆ ਸੀ ਕਿ ਉਹਨਾਂ ਨੇ ਅਜੇ ਗ੍ਰੈਜੂਏਸ਼ਨ ਸ਼ੁਰੂ ਕੀਤੀ ਹੈ ਤੇ ਆਨਸਰ ਰਾਈਟਿੰਗ ਕਦੋਂ ਤੋਂ ਸ਼ੁਰੂ ਕਰਨ, ਤੁਸੀਂ ਉਹਦਾ ਵਧੀਆ ਆਨਸਰ ਦਿੱਤਾ ਸੀ ਕਿ ਹੁਣੇ ਤੋਂ ਕਰ ਸਕਦੇ ਆ। ਜਿਵੇਂ ਮੈਂ ਪਹਿਲਾਂ ਕਿਹਾ ਸੀ, ਕਿਉਂਕਿ ਮੇਰਾ ਫੋਕਸ ਜਿਹੜਾ ਹੈਗਾ ਉਹ ਜ਼ਿਆਦਾ ਮੇਨ ਤੇ ਰਹਿੰਦਾ ਆਨਸਰ ਰਾਈਟਿੰਗ, ਕਿਉਂਕਿ ਉਹਦੇ 'ਚ ਬੜੀਆਂ ਸਾਰੀਆਂ ਕਮੀਆਂ ਰਹਿ ਜਾਂਦੀਆਂ। ਮੈਂ ਫੇਰ ਇਹ ਚੀਜ਼ ਰਿਪੀਟ ਕਰਨੀ ਚਾਹਾਂਗਾ ਕਿ ਬਹੁਤ ਸਾਰੇ ਬੱਚੇ ਨੇ ਜਿਹੜੇ ਕਿ ਸਿਵਲ ਸਰਵੈਂਟ ਬਣਨ ਲਈ ਪੈਦਾ ਹੋਏ ਹੈ, ਔਰ ਉਹ ਜੈਮ ਨੇ, ਹਰ ਇੱਕ ਬੱਚਾ ਹੀ ਜੈਮ ਹੁੰਦਾ ਹੈ, ਹਰ ਇੱਕ ਪਰਸਨ ਹੀ ਜੈਮ ਹੁੰਦਾ ਹੈ ਆਪਣੀ ਫੀਲਡ ਦੇ ਵਿੱਚ, ਤੇ ਪਰ ਉਹ ਕੀ ਹੈ ਕਿ ਥੋੜੀ ਜਿਹੀ ਪ੍ਰੈਕਟਿਸ ਦੇ ਬਾਝੋਂ, ਥੋੜੀ ਜਿਹੀ ਆਪਣੀ ਉਹ ਹੈਬਿਟ ਨਾ ਲਿਖਣ ਦੀ, ਉਹਦੇ ਕਰਕੇ ਉਹ ਮਾਰ ਖਾ ਜਾਂਦਾ। ਤੇ ਇਹਨੂੰ ਮੈਂ ਵਾਰੀ-ਵਾਰੀ ਇਸੇ ਚੀਜ਼ ਤੇ ਫੋਕਸ ਕਰਦਾ ਕਿ ਆਨਸਰ ਰਾਈਟਿੰਗ ਜਿੰਨੀ ਜਲਦੀ ਤੁਸੀਂ ਸ਼ੁਰੂ ਕਰ ਸਕਦੇ ਹੋ ਉਨੀ ਜਲਦੀ ਸ਼ੁਰੂ ਕਰੋ। ਤੁਸੀਂ ਕੁਝ ਵੀ ਪੜ੍ਹਿਆ, ਥੋੜਾ ਜਿਹਾ ਵੀ ਪੜ੍ਹਿਆ, ਉਹਦੇ ਤੇ ਖੁਦ ਹੀ ਇੱਕ ਕੁਐਸਚਨ ਫਰੇਮ ਕਰ ਲਓ, ਆਪ ਹੀ ਫਰੇਮ ਕਰ ਲਓ, ਆਪ ਹੀ ਉਹਦਾ ਆਨਸਰ ਕਰੋ। ਸੋ ਪ੍ਰੈਕਟਿਸ ਬਹੁਤ ਜ਼ਰੂਰੀ ਹੈਗੀ ਹੈ ਲਿਖਣ ਦੀ, ਉਹਨੂੰ ਜਿੰਨੀ ਜਲਦੀ ਤੁਸੀਂ ਸ਼ੁਰੂ ਕਰ ਸਕਦੇ ਹੋ ਉਨੀ ਜਲਦੀ ਸ਼ੁਰੂ ਕਰੋ। ਬਾਕੀ ਵਿਸ਼ ਯੂ ਆਲ ਦੀ ਵੈਰੀ ਬੈਸਟ। ਸੋ ਕੰਟੀਨਿਊ ਕਰੋ, PCS ਨੋਟੀਫਿਕੇਸ਼ਨ ਆਉਣੀ ਹੈ, ਮੋਸਟ ਪ੍ਰੋਬਬਲੀ ਆਉਣੀ ਹੈ ਉਹ, ਤੇ ਉਹਨੂੰ ਕੰਟੀਨਿਊ ਕਰੋ ਤੁਸੀਂ। ਦੈਟਸ ਇਟ, ਥੈਂਕ ਯੂ ਵੈਰੀ ਮਚ, ਆਲ ਦੀ ਬੈਸਟ। ਥੈਂਕ ਯੂ ਸਰ। ਮੈਂ ਲਾਸਟ ਦੇ ਵਿੱਚ ਆਈ ਵੁੱਡ ਲਾਈਕ ਟੂ ਸ਼ੋ ਦ ਐਸਪੀਰੈਂਟਸ ਕਿ ਜਿਵੇਂ ਮੈਂ ਹੁਣੇ ਦੱਸਿਆ ਕਿ ਮੈਂ ਪੁਆਇੰਟਸ ਨਾਲ ਲੱਗਦਾ ਹੀ ਸਕ੍ਰਿਬਲ ਕਰ ਲੈਂਦੀ ਸੀ। ਸੋ ਇਫ ਇਟ ਇਜ਼ ਵਿਜ਼ੀਬਲ ਕਿ there is a question and then I would write short points, ਕਿਉਂਕਿ ਕਈ ਵਾਰ ਮਾਈਂਡ ਦੇ ਵਿੱਚੋਂ ਸਕਿਪ ਕਰ ਜਾਂਦੇ ਹੁੰਦੇ ਸੀਗੇ। ਇੱਕ ਵਾਰ ਤੁਸੀਂ ਸਾਰਾ ਕੁਐਸਚਨ ਪੇਪਰ ਪੜ੍ਹ ਲਿਆ, ਜੋ ਤੁਹਾਡੇ ਮਾਈਂਡ ਦੇ ਵਿੱਚ ਆ ਰਹੇ ਪੁਆਇੰਟਸ ਉਹ ਲਿਖ ਲਈਦੇ ਹੁੰਦੇ ਸੀਗੇ। So this is my actual question paper of PCS. Okay. हाँ, so it is very important कि तुसी मौके ते ही लिख लो। I will just get it scanned and I'll share in the group tomorrow. I don't think so they are easily available on the internet also. If you search on Google, I was fortunate enough to find it. Still I am not able to find GS3 paper. बाकी मेरे को सारे हैगे ने, वो I'll scan it for all of your ready reference of PCS examination कि पिछले साल दा पेपर किवें दा पेपर आया सीगा, किहड़े-किहड़े questions सीगे, so that you also prepare yourselves accordingly. So in the last, I would like to thank you all for your patience and for your time. So just stay tuned, and I would advise you all to start your preparation with full vigor and energy and enthusiasm as you can. And we will very soon come up with video, a session after the video on mains book list, answer writing, essay writing, and newspapers. So thank you so much. This was all from my side. Thank you for your patience and time. Thank you, ma'am. Thank you a lot. Thank you, Ji. Thank you. Thank you, Ji. Thank you, all the best.